जस टीवी देख रहे तुसी, मैं केपी सिंह टू द पॉइंट तुहाडा सब दा स्वागत करदा। खेती कानूनों ते लगातार बहस चल रही है, तो इस बहस के विचाले केंद्र सरकार का पक्ष है जिहड़ा किन्ना सामने आ रहा है, यह सवाल अपने आप विच वड्डा हैगा। इस करके इस वड्डे सवाल का जवाब लैण दे लई खुद अज केंद्रीय राज मंत्री सोम प्रकाश साडे मौजूद होणगे। सवाल इक्को ही होवेगा उन्हां नूं, खेती कानूनों ते आर पार की कर रही है केंद्र सरकार। सोम प्रकाश हरी साढ़े नाल मौजूद होणगे। सोम प्रकाश केंद्रीय राज मंत्री ने, इंडस्ट्री ते कमर्स ते ए मंत्री ने, ते फॉर्मर IAS ने, ते पंजाब ते बहुते थावां ते इन्होंने बतौर डिप्टी कमिश्नर भूमिका निभाई है, इत्थे MLA भी रहे हैं। सोम प्रकाश जी बहुत स्वागत है सर तुहाडा। धन्यवाद जी, नमस्कार। नमस्कार जी। सोम प्रकाश जी, मैं सीधा सवाल करदा तुहानू। सोम प्रकाश जी, सारे एक दूजे ते इल्जाम लाई जांदे आ किसान अंदोलन लैके। मेरा एक बड़ा सधारण सवाल है, किसान अंदोलन इंडिपेंडेंट चल रहा, आजाद तौर पर चल रहा, जां जिस तरीके ने तुसी इसनू परिभाषित कर रहे हो कि इस पिछे सियासत है? देखो, तीन कानून जिहड़े बने ने खेतीबाड़ी के संबंध में, उन्हां बारे किसानां नू मुकालता हो सकता है, किसान यूनियन नू हो सकता है, उन्हां दा हक है कोई एजुकेशन करना। लेकिन जिस ढंग नाल सियासी पार्टियां ने सपोर्ट कीती है, वह बिल्कुल सियासत तो प्रेरित गल लगदियां, क्योंकि कांग्रेस पार्टी के चोन मैनीफेस्टो भी यही गल लिखी सी। 1917 का जरा 2017 दोटा वेले 2019 दोटा वेले जो पार्लीमेंट दुद्ध स्पष्ट तौर पर यही गल कांग्रेस ने कही सी, और सरदार मनमोहन सिंह ने पार्लीमेंट भी ये बिल लैके आता से, उत्थे भी उन्होंने कहा, कपिल सिब्बल भी उत्थे बोले से, स्पष्ट तौर पर किया कि खेतीबाड़ी कानून सुधार लियाण की लोड़ है, ता ही किसान का भला हो सकता है। जिहड़ी पार्टी इसे दे हक च बोलती रही हो, कानून भी लैके आवे, वह तो पिछे हट जाए, तो वह हरसों निकल लगती है। ये मान के चलिए कि UPA दी पॉलिसीज तुसी फॉलो कर रहे हो? नहीं नहीं, UPA दी पॉलिसी नहीं, ये किसान की जरूरत है, इस करके उन्होंने चोन मैनीफेस्टो, साडा भी चोन मैनीफेस्टो सी, साडा भी चोन मैनीफेस्टो सी, और UPA का चोन मैनीफेस्टो भी यही सी, वह कर नहीं सके, असी करते गल फर्क किन्ना ही है। तुम कह रहे हो सर किसान के फायदे लिए, सर किसान ही तो मानता नहीं पिया गा, तुम किसान के फायदे गिना रहे हो सर, किसान को फायदा? देखो, सरदार मनमोहन सिंह वर्गा जिहड़ा इकोनोमिस्ट है, जदों ये गल कहते ने भी किसान का भला होना, इस गल समझ की लोड़ है। कोई भी पार्टी, सियासी पार्टी कोई भी हो, एटलीस्ट अपने चोन मैनीफेस्टो वो गल नहीं पाएगी जी लोगों के उल्ट हो, वैसा तो उही करीदा जो लुभाना हो चंगा लगे। सोम प्रकाश जी, मनमोहन सिंह जी किड्डे वड्डे अर्थशास्त्री आ, तुसी जानते हो बेहतर तरीके, मैं तुहानू सवाल किया, UPA दी पॉलिसी तो नहीं फॉलो कर रहे, तुसी क्या नहीं फॉलो कर रहे? सर मनमोहन सिंह, सर सोम प्रकाश जी, मैं सवाल तुहानू कर रहा, सोम प्रकाश जी, मनमोहन सिंह जी नू तुसी समझा सको या ना समझा सको, साडा विशा नहीं हैगा, सर किसान नू समझा दो, साडा विशा यही है, किसान नू तुसी अजे तक नहीं समझा सके, तुसी वार वार किसान नू उत्थे साद्दे हो कि तुहानू समझा दीए, सर किसान दे फायदे च नहीं हैगा यह कानून? देखो, ये तुम कह रहे हो किसान के फायदे नहीं है, जिन्होंने बनाया सोच के बनाया, चोन मैनीफेस्टो भी गल पाई सी, और उस चोन मैनीफेस्टो की पूर्ति लई असीं ये बिल लैके आंदा, और जे सरदार सिंह जौहल वर्गे खेतीबाड़ी के माहर जिहड़े ये गल कह सकते हैं भी बहुत फायदे वाली गल है, तो सानू थोड़ा जिहा सोचना जरूर पएगा। ये कह देना भी तिना साल बाद आ हो जाना, तिना साल बाद साडी MSP खत्म हो जानी आ, साडी फसल रुल जानी आ, आपां 3 साल जदों ये गल होएगी उदों गल कर सकते हैं, हुण जिहड़े असीं सोचना उह बहुती गल वैसा प्रकाश जी, यह मसला MSP तक सीमित नहीं हैगा, तुसीं भी इस नूं समझदे हो, यह मसला पंजाब दी होंद नाल जुड़िया होया, जौहल साहब तो पुछ के सर तुसीं ये कानून लियांदे आ, सोम प्रकाश जी UPA तो नहीं पुछे तुसीं, जौहल साहब तो पुछ के लियांदे आ? देखो, पुछण दी गल नहीं है, समझण दी गल है, ये हित च है जां नहीं हित च है, जौहल साहब ने तो उत्ते कमेंट्स कीते ने, जौहल साहब दा व्यू है कि लोकां दे फायदे च है, एग्रीकल्चर दे इकोनोमिस्ट ने मार ने सारा पंजाब उन्हां ते माण करदा इस गल ते। सर एक भी किसान जथेबंदी गिना दो सर जिन्ने तुहाडे कानूनां दी तारीफ कीती होवे, ईवन के जिहड़ी संघ दा विंग है उहदा भी दस दो सर, वह भी विरोध करदा पिया। देखो, मैं तुहानूं फिर यही कहना, साडा चोन मैनीफेस्टो सी, लोकां ने वह चोन मैनीफेस्टो नूं देख के लोकां ने वोटां पाईआं, कांग्रेस का चोन मैनीफेस्टो भी यही सी, और जे आपां सारियां पार्टियां का चोन मैनीफेस्टो है वह गल लै आउणी, कोई गलत तां नहीं है, जे उहदे बारे कोई मुकालता बैठ के डिस्कस किया जा सकता है। सर तुसी बैठ के गलबात करदे नहीं पे, तुसी दरवाजा बंद करता किसानों के लिए?
देखो इदा की गल कहनी चाहिए जो कोई गलबात शुरू होती है वो डिस्कस होती है कई वो लैवल होंगे एक दौर च गल खत्म नहीं होंगी एक दौर दो दौर तीन दौर जे लड़ाई झगड़ा भी होशों की लड़ाई होशों की जंग हो किसी कोई वकालता हो पहला थले लैवल से गल हों फिर उस तो गल करद जे प्रधानमंत्री ने बैठना हो भी बैठते हैं जो अभी पहले हले चलिए ये इस लैवल की गलबात हो कई बार गलबात सिरे नहीं चढ़ती फिर टुट जाती है फिर कितने जाना एक लैवल है हर डिस्कशन का। सोम प्रकाश जी ठीक ठीक है सर सोम प्रकाश जी तुसी ठीक कह रहे हो एक लैवल हुंदा डिस्कशन दा उस लैवल दे तहत मैं तुहाड़े तों सवाल कर रहा सोम प्रकाश जिस दिन तुसी खेतीबाड़ी सकत्तर दे सामने किसान जथेबंदियां नूं बुलाया सीगा 30 किसान जथेबंदियां नूं उस दिन खेतीबाड़ी मंत्री ते राजनाथ सिंह हरी बाकी किसानां दे नाल बैठक कर रहे सीगे तकरीबन 10 क किसान सीगे उह उहनां नाल उह बैठक कर सकदे आ जिहड़े तुहाडे नेड़े दे किसान है जिहड़ी किसान जथेबंदियां इत्थों गईआं सी सर उहनां लई खेतीबाड़ी सकत्तर देखो मैं फिर तुहानूं कहिंदा आ सारे काम बंद नहीं होंगे जब उन्होंने डिस्कशन होगी जब तक पहला तो उन्होंने क्या डिस्कस करना एजेंडा बन जाएगा तय कर लेंगे गलबात एक्सप्लोर कर लेंगे पॉसिबिलिटी ऑफ एग्रीमेंट वो तो बाद फिर मंत्रियों इन्वॉल्व होना होंगे जो पहले मंत्री इन्वॉल्व हो जाए उत्ते उन्होंने वो वर्कआउट नहीं करना होंगे देखो सिस्टम है सारी गल का कोई भी गल डिस्कस हो किसी देश का एग्रीमेंट करना हो पहला सेक्रेटरी जाते हैं फिर दूसरे पर जाते हैं तीसरे जाते हैं फिर जगह जो गलबात फाइनल स्टेज हो जाती है उदो मिनिस्टर जाते हैं या प्रधानमंत्री जाते हैं डिस्कशन का एक सिस्टम है जे आप सिस्टम के पहली पौड़ी दिन आखिरी पौड़ी दिन चढ़ जाइए फिर थले डिगे जरूर सर तुहाडे वांगू वह भी आई एस कैडर के बंदे है सोम प्रकाश जी पावर होंगी आई एस कैडर को इन्नी कि वह सरकार के फैसले है जेडे उस जी दूजी जथेबंदी है उन्होंने सहमत करा लैन कहने पावर की गल आई एस अफसर सरकार का अंग है उन्होंने जाके दसना भी साड़ी आ गलबात हो गई जी इतने तक अभी डिस्कस कर लिया मंत्री जाके ब्रीफ करके सरकार उत्ते फैसला लेगी फिर अगले लैवल का फिर डिस्कशन हो जाएगी इट डजंट मीन को पावर पर्सन सिस्टम तो वाला अफसर है महकमे का उन्होंने डिस्कस कर कोई बहुत ही वही गलती नहीं है डिस्कस करके उन्होंने ग्राउंड तैयार करना ग्राउंड तैयार करके फिर ही गल होनी गल बहुत ही यदा हल है ये कह के देना भी अभी गलबात छड के आ जाना बाहर आके कापियां पाड़ देनियाँ ये कोई हल नहीं इस गल का है मैं फिर बेनती करूँगा कि जदों भी ये गलबात हो जदों एक गल का कोई हल सिटा निकलना एक गलबात करके ही सिटा निकलना ना कि कह के जी मैं सीधी प्रधानमंत्री आके गल कर सड़ना या ये लैवल साढ़े ना गल करे गल तो डिस्कस होनी है जिस इस लैवल तो निकलना सारे साड़ी नीयत भी ठीक हो जी गलबात का ढंग भी ठीक हो फिर गल चढ़ेगी। सोम प्रकाश जी किसान जथेबंदियों को गलबात करनी आती है या नहीं आती क्यों नहीं आती है जथेबंदी ठीक है वो किसानों के हितों की गल करते हैं उन्होंने हक है बिल्कुल ठीक करते हैं तो सर किसान किसान अंदोलन तुम तो विचोलिया अंदोलन कह रहे हो की क्या कह रहे जी विचोलिया का अंदोलन कह रहे हो सर विचोले कौन है किसान विचोले है सर नहीं किसानों को कौन विचोले कहता तुहाडे तुहाडे प्रधान कह रहे हैं सोम प्रकाश जी देखो उन्हों का मतलब है भी जेडे एक किसान तो चीज लैके 5 रुपए किलो जो बाद 20 रुपए या 30 रुपए किलो बिकती है वह लोग विचोले हो सकते हैं जो किसान विचोला को कहना देखो गलू आप एक गल के भावना पिछे फड़ना चाहिए ना कि गलू फट के बैठ जाना चाहिए गल तो यह है किसानों की समस्या है किसान उन्होंने महसूस करते हैं सरकार नाल बैठ के डिस्कस कर साड़ी आ समस्या है आ गल का सानू अंदेशा है सरकार वो दूर करेगी। मैं इस गल का धारनी हाँ कि अंत में गलबात गल मुकनी है एजुकेशन कुछ कर ले सरकार कुछ कर ले गल तो कल्या कल्या कुछ नहीं होना बैठना पैना डिस्कस करना पैना ये नहीं भी असं थले लाना असं आ कर देना साढ़े अगे आ चुकेगा ये बहुत गल्ल करते लाभ नहीं होना जे असी पंजाब का भला चाहते सारे जने। सोम प्रकाश जी बतौर ठीक है सोम प्रकाश जी बतौर पंजाब के नुमाइंदे तुसी गलबात लई कोई दरवाजा खोलने लई तैयार बैठे हो प्रधानमंत्री साहब नाल जां खेतीबाड़ी मंत्री नाल कोई गलबात करन जा रहे हो सोम प्रकाश जी तुसी? मैं तां हमेशा ये मैं पंजाब दा चुनिया नुमाइंदा पंजाब दे विचों आया पंजाब दे विच मेरा हित है मेरे तां सब तो अच्छा ही होगा गलबात जल्दी शुरू होवे और डिस्कस होवे इह च असीं अपनी होमे नूं परे विच पिछे छड्ड दईए ईगो नूं छड्ड दईए बई मैं तां इस लैवल तों थले गल नहीं करनी ਅਸੀਂ ਕਹਿੰਦੇ ਜਿਹੜੇ 4-10 ਬੰਦੇ ਉਹ ਜਿਹੜੇ ਵੱਡੇ ਲੀਡਰ ਸਭ ਦੇ ਆਪਦੇ ਨੂੰ ਆਪਣੇ ਪ੍ਰਧਾਨ ਮੰਤਰੀ ਦੇ ਬਰਾਬਰ ਉਹ ਨਾ ਆਉਣ ਥੱਲੇ ਵਾਲੇ ਨੂੰ ਭੇਜ ਦੇਣ ਬੈਠ ਕੇ ਡਿਸਕਸ ਕਰ ਲਈਏ ਇੱਕ ਲੈਵਲ ਬਣਾ ਲਈਏ ਉਹਨਾਂ ਨੂੰ ਆਥੋਰਾਈਜ਼ ਕਰ ਦੇਣਗੇ ਵੀ ਅੱਜ ਤੱਕ ਤੁਸੀਂ ਡਿਸਕਸ ਕਰੋ ਇੱਕ ਜਦ ਲੈਵਲ ਬਣ ਜਾਏਗਾ ਉਹਦੇ ਬਾਅਦ ਸਾਨੂੰ ਕਿਸੇ ਵੀ
मिनिस्टर नूं आज कोई प्रॉब्लम नहीं, ही कैन डिस्कस, वो आ सकते हैं, बैठ सकते हैं। किसान यूनियन ने जो तो किसान ने उन्होंने नेताओं बैठन लगे तो माण महसूस करांगे असीं सारे नाल बैठन। सोम प्रकाश जी, तुसीं ये मानते पे हो कि किसानों में होमे है? हाँ जी, ये तुसीं ये कहना चाह रहे हो किसानों में होमे है? नहीं नहीं, ये मेरे मूंह शब्द ना पाओ जी। मैं ये कह रहा कि सानू परपज देखना चाहिए है, मंतव देखना चाहिए है, उद्देश की प्राप्ति दिवस देखना चाहिए है। वो कि गल करनी है, ये ना सोची भी इस लैवल पर गल करनी है। मैं इस गल कह रहा सानू गलबात शुरू कर ली तीबर होना चाहिए है। पंजाब के जोड़े हितों मुख रखते हैं सानू गलबात छेती करनी चाहिए है। सर तुसी पहला भी गल कही थी कि सियासत इनते हो रही है, सारे अंदोलन सियासत तो प्रेरित है। मैं पहला भी यह सवाल किया, जिस तरीके सर इस अंदोलन प्रभाषित कर रहे हैं, तुहाडे लीडर प्रभाषित कर रहे हैं। देखो, सियासत तो किसानों का यूनियन का हक है, कोई उन्होंने कोई मुकालता है जो बारे कोई गलत लगती है, कानून में कोई खामियां लगती हैं वो ठीक हो सकती हैं, वो डिस्कस कर सकते हैं। जिस ढंग पार्टियां सपोर्ट कर रही हैं उन्होंने कोई हक नहीं बनता, जो चोन मैनिफेस्टो हो गए वो पार्टी जो उन्होंने सपोर्ट करती है, नैतिकता का कारण है इस गल। सर मान लिया, सोम प्रकाश जी मान लिया पार्टियां सपोर्ट कर रही हैं, वो पॉलिटिक्स कर दी होगी, मैं थोड़ी गल इस इतफाक रखता सोम प्रकाश जी, पर किसान अंदोलन नू पार्टियां ने कोई जगह नहीं दिती, ना पार्टियां नू उत्थे वड़न दिता गया। ईवन के तुहाडी जिहड़ी इत्थे तालमेल कमेटी बनाई सी ना उन्हां नू वड़न दिता गया, जिहड़े तुसीं 8 मैंबर इत्थे प्रचार करन लई आए सी तुहाडा ही विरोध होया सोम प्रकाश जी, तुसीं उस विच शामिल सीगे। किसानां ने तां सियासत नू हर पासे करता, तुसीं सियासत नू विच वड़ी जाणे सर किसान अंदोलन दे। मैं कहां कौन वड़दा सी, क्यों वड़ा के विच सियासत नू कदों वड़दे सी? मैं तुसीं मैनूं सवाल पुछिया, मैं तैनूं जवाब दे दित्ता बेस का दूजे पार्टियां का की रोल है, मैं उन्होंने दसदा बिहार का रोल है। सर किसान अंदोलन तो सियासत तो बिल्कुल पासे चलता पे, तो सियासत नू वड़न नहीं दिंदा पिया उत्थे, सियासत आप मुहारे सर एंट्री करन नू तैयार बैठी है। चलो बहुत अच्छी गल है, तुसीं उन्होंने ये कहो तुहाडे माध्यम राही मैं उन्होंने रिक्वेस्ट करदा जो आओ बैठ के गलबात करिए, पंजाब के हितों नू ध्यान च रखदे आ, किसान का कोई नुकसान ना हो, किसान यूनियन का जो पक्ष बोलते थे असं भी उही चाहते हैं, पर यह गलबात राही गल होगी। सर वो तो तैयार बैठे है, उन्होंने तो अगली रणनीति भी उलीक के तुहानू दस दिती है, तुसी दरवाजा खोलना सर, वो तो तैयार बैठे है, वो कहते जिथे बुलाओगे असं आ जाएंगे। वैसे किसान इस मामले में गुस्से में सके कि चंडी दिल्ली बुला के वो कहते सू बेइज्जत किया गया, वो इसके बावजूद सर गलबात तैयार बैठे है, तुम गलबात दरवाजे तो खोलो। देखो तुम इदा ना गल करो, है मेरी बेनती यह है, किसानों बुलाया गया, उन्होंने रिस्पैक्ट लेके गए, घंटा डेढ़ घंटा बैठ के उन्होंने डिस्कस भी किया, तो बाद गलबात उठ के आए थे, इन्हें उन्होंने बेइज्जत नहीं किसी ने किया है, गल तो डिस्कस करनी है, यही भुलेखा लाई हुई आके पहला मंत्री बैठ गए वो ये डिस्कस ना करिए। मैं यही बेनती करता मैनू कि जिते कह मैं जिते मैं आने तैयार हाँ, मैं उन्होंने को बैठने को तैयार हाँ, डिस्कस कर लें, कोई लैवल आप डिस्कशन का बेस तो बना लीए, फिर मंत्री में आके बैठ जाएंगे और गलबात सिरे चढ़ाने लिए गल् करनिया जरूरी है। जे कहे पहला रद्द करो फिर असं गल करा, ये गल ना होंदिया यह गल इस सिस्टम है, सिस्टम के बिल पास होया और जो कुछ जिन्होंने मुकालता है वो डिस्कस किया जा सकता है। मैं बार बार यही कहना डिस्कशन तो बाद कुछ भी हो सकता है। सर तुम पहल कराओ ना सोम प्रकाश जी, प्रधानमंत्री साहब न किसी को भी कह के जिते भी थोड़ी पहुँच हैगी उ कह के पहल करवा दो, एक सदा होर दवा दो सर बैठक का। मैं तो थोड़े ना ही कह रहा जो को मैं सदा दवा की कोई समस्या नहीं है, कदों भिजवा रहे हो सदा दवा सदा कदों भिजवा रहे हो सोम प्रकाश जी, सदा कदों भिजवा रहे हो? नहीं नहीं, जे तुसी पुछला इन्हां नूं कहो तो सही, यूनियन वाले तुसी भी रोज ना तुहाडे कोल आके बैठते हैं, जदों ये गलबात करन नूं तैयार है मैं टैलीफोन ते गल कर रहा राजेवाल साहब नाल जिहड़े प्रमुख लीडर ने, मैनूं सदा सानूं सदा देण कोई समस्या नहीं है, लेकिन डिस्कशन तैयार तो होण पहले आपां मन बनाईए वैसे डिस्कस करना। सर वो तैयार बैठे सर, उन्होंने नुक्ते लिखे हुए है किहड़े तुहाडे नाल सांझे करने है सर, उत्थे तां खेतीबाड़ी सकत्तर वी जदों गल कहिंदे आ उह कहिंदे तुहानूं समझा दिंदे आ, सर इउं लगता है किसानों को समझ नहीं हैगी, वो तो सर विज्ञानी वो है जिहड़े इस बंजर जमीन उपजाऊ बनाई जांदे सर, असीं उन्होंने कहने तुहानूं समझा दिंदे आ। देखो जे कानून बनिया उहदे विच कोई चेंज करन दी दी गल करनगे वो डिस्कस ही होएगी, वो ये तो नहीं भाई काका तू साडे कोल आई तैनूं पढ़ाउणा आया, ये बड़े जिन्हां ने खेतीबाड़ी दे माहर ने जिहड़े लीडर्स ने यूनियन दे बड़े एक्सपर्ट ने, इन्हां नाल बैठ के डिस्कस ही किया जा सकता है, इन्हां नूं समझाया नहीं जा सकता डिस्कस किया जा सकता है।
ਸੋਮ ਪ੍ਰਕਾਸ਼ ਜੀ, ਇਉਂ ਲੱਗਦਾ ਕਿ ਗੱਲਬਾਤ ਜਿਹੜੀ ਜਲਦੀ ਸਿਰੇ ਨਹੀਂ ਚੜੇਗੀ, ਨਾ ਗੱਲਬਾਤ ਹੋਣ ਦੀ ਕੋਈ ਆਸਾਰ ਲੱਗਦੇ ਪਏ ਤੁਹਾਡੀਆਂ ਗੱਲਾਂ ਬਾਤਾਂ ਤੋਂ, ਮੈਨੂੰ ਅੰਦਾਜ਼ਾ ਲੱਗਦਾ ਪਿਆ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਫੈਸਲੇ ਕਰ ਰਹੇ ਹੋ, ਇੱਥੇ ਪੰਜਾਬ ਦੇ ਲੀਡਰਸ਼ਿਪ ਹੈ ਜਿਹੜੀ ਉਹ ਇੱਕੋ ਗੱਲ ਕਹਿ ਰਹੀ ਹੈ ਕਿ ਪੰਜਾਬ ਨਾਲ ਧੱਕਾ ਕਰਤੀ ਵੀ ਕੇਂਦਰ ਸਰਕਾਰ। ਸੋਮ ਪ੍ਰਕਾਸ਼ ਜੀ, ਦੇਖੋ ਤੁਸੀਂ ਇਹਨੂੰ ਧੱਕਾ ਕਿਵੇਂ ਕਹਿ ਸਕਦੇ ਹੋ? ਧੱਕਾ ਤਾਂ ਹੋਵੇ ਜੇ ਕਿਸਾਨ ਦੇ ਹਿੱਤ ਦੀ ਕੋਈ ਉਲਟ ਗੱਲ ਕਰੀਏ। 90,000 ਕਰੋੜ ਕਿਸਾਨਾਂ ਦੇ ਖਾਤਿਆਂ 'ਚ ਇਸ ਸਰਕਾਰ ਨੇ ਪਾਇਆ, ਔਰ ਜਦੋਂ ਇਹਨਾਂ ਦਾ ਜਿਹੜੇ ਜੇ ਕਿਸੇ ਨੇ ਅੱਜ ਤੱਕ ਸਵਾਮੀਨਾਥਨ ਰਿਪੋਰਟ ਦੇ ਮੁਤਾਬਕ ਪ੍ਰਾਈਸ ਫਿਕਸ ਕੀਤੇ ਨੇ ਫਸਲਾਂ ਦੇ, ਤਾਂ ਇਸ ਸਰਕਾਰ ਨੇ ਕੀਤੇ ਆ, ਇਹ ਆਪਾਂ ਇਹਨੂੰ ਧੱਕਾ ਕਹਿ ਸਕਦੇ ਹਾਂ? ਨਹੀਂ ਸਰ, ਧੱਕਾ ਉਹ ਇਸ ਮਾਮਲੇ 'ਚ ਨਹੀਂ ਕਹਿ ਰਹੇ, ਧੱਕਾ ਉਹ ਇਸ ਮਾਮਲੇ 'ਚ ਕਹਿ ਰਹੇ ਆ ਜਿਸ ਤਰੀਕੇ ਨਾਲ ਤੁਸੀਂ ਗੱਡੀਆਂ ਬੰਦ ਕੀਤੀਆਂ। ਸੋਮ ਪ੍ਰਕਾਸ਼ ਜੀ, ਜਿਸ ਤਰੀਕੇ ਨਾਲ ਕੇਂਦਰੀ ਰੇਲ ਮੰਤਰੀ ਬਿਆਨ ਦੇ ਰਹੇ ਆ ਕਿ ਤੁਸੀਂ ਪਹਿਲਾਂ ਇਹ ਸਾਰੀ ਕਲੀਅਰੈਂਸ ਦਵਾਓ, ਉਸ ਤੋਂ ਪਹਿਲਾਂ ਤੁਹਾਡੇ DRM ਸਾਹਿਬ ਸਵਾਗਤ ਕਰਦੇ ਪਏ ਆ ਜਦੋਂ ਕਿਸਾਨ ਟਰੈਕ ਤੋਂ ਹਟਦੇ ਆ, ਉਹ 173 ਗੱਡੀਆਂ ਚਲਾ ਦਿੰਦੇ ਆ, ਉਸ ਤੋਂ ਬਾਅਦ ਤੁਸੀਂ ਇਹ ਫੈਸਲਾ ਕਰਦੇ ਹੋ। ਇਹਦੇ ਨਾਲ ਦੁਸਹਿਰੇ ਦਾ ਕਨੈਕਸ਼ਨ ਵੀ ਜੁੜਿਆ ਹੋਇਆ, ਦੁਸਹਿਰੇ ਦੇ ਜਿਹੜੇ ਪੁਤਲੇ ਫੂਕੇ ਗਏ ਆ। ਸੋਮ ਪ੍ਰਕਾਸ਼ ਜੀ, ਦੇਖੋ ਜਦੋਂ ਸਾਰੀ ਪ੍ਰੋਕਿਓਰਮੈਂਟ ਹੋ ਗਈ, ਠੀਕ ਤਰ੍ਹਾਂ ਪ੍ਰੋਕਿਓਰਮੈਂਟ ਹੋ ਗਈ, ਅੱਗੇ ਨਾਲ ਰਿਕਾਰਡ ਪ੍ਰੋਕਿਓਰਮੈਂਟ ਹੋਈ ਇਸ ਵਾਰ, ਸਰਕਾਰ ਦੀ ਕੋਈ ਮਨਸ਼ਾ ਮਾੜੀ ਤਾਂ ਨਹੀਂ ਹੈ, ਨੀਅਤ 'ਤੇ ਆਪਾਂ ਸ਼ੱਕ ਨਹੀਂ ਕਰ ਸਕਦੇ। ਦੂਜਾ, ਜੇ ਆਪਾਂ ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਦੇ 300 ਜਗ੍ਹਾ ਪੁਤਲੇ ਸਾੜਨੇ ਵਾਲੀ ਗੱਲ ਕੀਤੀ ਹੈ, ਇਹਨੂੰ ਤੁਸੀਂ ਚੰਗਾ ਸਮਝਦੇ ਹੋ? ਡੂ ਯੂ ਐਗਰੀ? ਇਹ ਬਹੁਤ ਵਧੀਆ ਗੱਲ ਹੋਈ ਹੈ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਪੁਤਲੇ ਸਾੜਨੇ, ਇਹਨੂੰ ਕੌਣ ਚੰਗਾ ਕਹੇਗਾ? ਅਕਲ ਵਾਲੀ ਗੱਲ ਤਾਂ ਹੈ ਨਹੀਂ ਇਹ। ਸਰ, ਇਹ ਵੀ ਪੋਲੀਟੀਕਲ ਸਪੋਂਸਰ ਸੀਗੇ ਪੁਤਲੇ ਸਾੜਨੇ? ਮੈਨੂੰ ਨਹੀਂ ਪਤਾ, ਜਿਹਨੇ ਵੀ ਸਾੜੀ ਹੈ ਬਹੁਤ ਮਾੜਾ ਕੰਮ ਕੀਤਾ, ਕੰਡੈਮਨੇਬਲ ਹੈ। FIR ਹੋਣੀ ਚਾਹੀਦੀ ਹੈ ਸਰ, ਤੁਹਾਡੇ ਲੀਡਰ ਡਿਮਾਂਡ ਕਰਦੇ ਪਏ FIR ਹੋਣੀ ਚਾਹੀਦੀ ਹੈ ਜਿਹਨਾਂ ਨੇ ਪੁਤਲੇ। ਇਹਦੇ ਵਿੱਚ ਸਰਕਾਰ ਨੇ, ਜਿਹੜੀ ਇੱਥੇ ਦੀ ਮੌਕੇ ਦੀ ਸਰਕਾਰ ਹੈ, ਉਹਨੂੰ ਦੇਖਣਾ ਚਾਹੀਦਾ ਵੀ ਕਿਆ ਹੋ ਰਿਹਾ, ਉਹਦੇ 'ਤੇ ਐਕਸ਼ਨ ਕਰਨਾ, ਉਹਨੂੰ ਕਰਨਾ ਚਾਹੀਦਾ। ਜੇ ਚੁੱਪ ਕਰਕੇ ਬੈਠਣਾ ਤਾਂ ਅਸੀਂ ਆਪਣੇ ਆਪ ਪੰਜਾਬ ਦਾ ਹਾਲਾਤ ਖਰਾਬ ਕਰਨ ਵਾਲੀ ਗੱਲ ਹੈ। ਦੂਸਰੀ, ਤੁਸੀਂ ਕਹਿੰਦੇ ਹੋ ਗੱਡੀਆਂ ਜਿਹੜੀਆਂ ਆਉਣੀਆਂ ਬੰਦ ਕਰ ਦਿੱਤੀਆਂ, ਕੋਈ ਇਹ ਤਾਂ ਨਹੀਂ ਫੈਸਲਾ ਵੀ ਅਸੀਂ ਆਹ ਗੱਡੀ ਆਉਣ ਦੇਣੀ, ਆਹ ਨਹੀਂ ਆਉਣ ਦੇਣੀ। ਜੇ ਉੱਥੇ ਮੋਗੇ ਗੱਡੀ ਚਲੇ ਗਈ, ਉਹਨੂੰ ਬੰਦ ਕਰ ਦਿੱਤਾ। ਜੇ ਰਾਜਪੁਰੇ ਗੱਡੀ ਗੱਲ ਗਈ ਟ੍ਰੇਨ, ਉਹ ਬੰਦ ਕਰ ਦਿੱਤੀ। ਬਾਕੀ ਦੀ ਜਿਹੜੀ ਗੱਡੀਆਂ ਇੱਧਰ ਜਾਣੀਆਂ ਆਉਣ ਜਿਹੜੀਆਂ, ਇਸ ਤਰ੍ਹਾਂ ਨਹੀਂ ਕਿ ਸਰਕਾਰਾਂ ਦਾ ਕੰਮ ਚੱਲਦਾ, ਨਾ ਸਿਸਟਮ ਚੱਲਦਾ। ਚਾਹੀਦਾ ਤਾਂ ਇਹ ਹੈ ਜੇ ਸਾਰੀਆਂ ਗੱਡੀਆਂ ਦਾ ਕਿਸੇ ਨੂੰ ਰੋਕਣ ਨਾ, ਇਹ ਨਹੀਂ ਵੀ ਸਾਡਾ ਹੁਕਮ ਹੈ ਜੀ 2 ਦਿਨ ਲਈ ਅਸੀਂ ਬੰਦ ਖੋਲ੍ਹ ਦਿੱਤੀਆਂ, 3ਜੇ ਦਿਨ ਅਸੀਂ ਬੰਦ ਕਰ ਦੇਣੀਆਂ, ਆਹ ਗੱਡੀ ਆਉਣ ਦੇਣੀ, ਆਹ ਨਹੀਂ ਆਉਣ ਦੇਣੀ। ਦੇਖੋ ਸਿਸਟਮ ਹੈ ਸਰਕਾਰ ਦਾ, ਸਿਸਟਮ ਦੇ ਮੁਤਾਬਕ ਆਪਾਂ ਚੱਲੀਏ, ਉਹਦੇ ਇੱਕ ਐਪਰੀਸ਼ੀਏਟ ਕਰੀਏ। ਆਪਾਂ ਸਰਕਾਰ ਦੇ ਰੋਲ ਵਿੱਚ ਨਹੀਂ ਆ ਸਕਦੇ ਅਸੀਂ। ਅਤੇ ਸਰ, ਤੁਸੀਂ ਪਰਚੇ ਦਰਜ ਕਰ ਦਿਓ ਉਹਨਾਂ 'ਤੇ ਜਿਹੜੇ ਗੱਡੀਆਂ ਰੋਕਦੇ ਪਏ ਆ, ਥਾਣੇ ਤਾਂ ਤੁਹਾਡੇ ਕੋਲ ਆ ਸਰ, ਰੇਲਵੇ ਦਾ ਐਡਾ ਵੱਡਾ ਨੈਟਵਰਕ ਹੈ, ਤੁਹਾਡੇ ਆਪਦੇ ਥਾਣੇ ਆ, GRP ਤੁਹਾਡੀ ਆ, ਚੱਕ ਕੇ ਅੰਦਰ ਕਰੋ ਸਰ ਉਹਨਾਂ ਨੂੰ ਜਿਹੜੇ ਪਰਚੇ ਦਰਜ ਕਰਦੇ। ਨਹੀਂ, ਸੂਬਾ ਸਰਕਾਰ ਕਾਰਵਾਈ ਕਰ ਦਿੱਤਾ ਸਰ? ਕੀ ਤੁਸੀਂ ਮੈਨੂੰ ਸਜੈਸਟ ਕਰ ਰਹੇ ਹੋ ਥਾਣੇ ਕੇਸ ਰਜਿਸਟਰ ਕਰ ਦਿਓ? ਗੱਲ ਆਪਾਂ ਕਰੀਏ ਇਹ ਸਮੱਸਿਆ ਦਾ ਹੱਲ ਕੀ ਕਰਨਾ, ਆਪਾਂ ਗੱਲ ਇਹ ਕਰ ਰਹੇ ਹਾਂ। ਇਹਦਾ ਮੌਕੇ ਦੀ ਜਿਹੜੇ ਉੱਥੇ ਕਰਦੇ ਆ ਉਹਨਾਂ ਨੂੰ ਵੀ ਦੇਖ ਕਿਉਂ ਕਰਦੇ ਆ, ਉਹਨਾਂ ਨੂੰ ਦੇਖਣਾ, ਜਿਹੜੀ ਸਟੇਟ ਗਵਰਨਮੈਂਟ ਆ ਉਹਨੇ ਦੇਖਣਾ ਕੀ ਕਰਨਾ। ਸੋਮ ਪ੍ਰਕਾਸ਼ ਜੀ, ਮੈਂ ਤਾਂ ਸਵਾਲ ਇਸ ਕਰਕੇ ਕਰ ਰਿਹਾ ਸੀ ਤੁਸੀਂ ਕਹਿੰਦੇ ਹੋ ਸੋਮ ਪ੍ਰਕਾਸ਼ ਜੀ ਆਲ ਕੰਟਰੀਬਿਊਟ ਫਾਰ ਦੀ ਟਾਕਸ, ਇਹ ਕਿਸ ਤਰ੍ਹਾਂ ਗੱਲਬਾਤ ਸ਼ੁਰੂ ਹੋਵੇ, ਪੰਜਾਬ ਦਾ ਭਲਾ ਹੋਵੇ, ਪੰਜਾਬ ਸੁੱਖ ਸ਼ਾਂਤੀ ਹੋਵੇ, ਪੰਜਾਬ ਦੇ ਵਿੱਚ ਖਰਾਬੀ ਨਾ ਹੋਵੇ, ਨਾ ਹਾਲਾਤ ਨਾ ਵਿਗੜਨ, ਪੰਜਾਬ ਵਧੇ ਫੁੱਲੇ, ਪੰਜਾਬ ਤਰੱਕੀ ਕਰੇ, ਇਹਦੇ ਲਈ ਆਪਾਂ ਕੰਮ ਕਰੀਏ। ਸੋਮ ਪ੍ਰਕਾਸ਼ ਜੀ, ਮੈਂ ਤਾਂ ਸਵਾਲ ਇਸ ਕਰਕੇ ਕੀਤਾ ਸੀਗਾ, ਤੁਸੀਂ ਕਹਿ ਰਹੇ ਸੂਬਾ ਸਰਕਾਰ ਦੀ ਨਾਕਾਮੀ ਆ, ਰੇਲਵੇ ਟਰੈਕ ਉਹ ਖਾਲੀ ਨਹੀਂ ਕਰਵਾ ਪਾ ਰਹੇ, ਅਤੇ ਸਰ ਤੁਸੀਂ ਰੇਲਵੇ ਟਰੈਕ ਖਾਲੀ ਕਰਵਾ ਦਿਓ, ਇਹ ਥਾਣੇ ਤਾਂ ਤੁਹਾਡੇ ਅੰਡਰ ਹੈ ਸਰ, ਪੁਲਿਸ ਤੁਹਾਡੀ ਆ, GRP ਤੁਹਾਡੀ ਆ, ਤੁਸੀਂ ਕਰਵਾ ਦਿਓ ਸਰ। ਨਹੀਂ, ਅਸੀਂ ਸਟੇਟ, ਜਿਹੜੀ ਸਟੇਟ ਦੀ ਜ਼ਿੰਮੇਵਾਰੀ ਆ, ਸਟੇਟ ਨੇ ਕਰਨੀ ਆ। ਉਹ ਟੋਲ ਰੋਕੇ ਪਏ ਸਾਰੇ, ਟ੍ਰੇਨਾਂ ਸੜਕਾਂ ਰੋਕੀਆਂ ਹੋਈਆਂ, ਪੰਜਾਬ ਨੂੰ ਆਪਾਂ ਰੋਕਿਆ ਹੋਇਆ, ਇੱਥੇ ਬਾਹਰ ਦਾ ਕੋਈ ਬੰਦਾ ਕਿਸੇ ਦੀ ਕਿਸੇ ਦਾ ਪੈਟਰੋਲ ਪੰਪ 'ਤੇ ਰੋਕ ਦਿੱਤਾ, ਕਿਤੇ ਕਿਸੇ ਦੀ ਅਡਾਨੀ ਦੇ ਸਾਈਲੋ 'ਤੇ ਰੋਕ ਦਿੱਤੀ। ਆਪ ਸਾਡੀਆਂ ਸਟੇਟ ਦੀਆਂ ਸਰਕਾਰਾਂ ਮਿੰਨਤਾਂ ਕਰਦੀਆਂ, ਤਰਲੇ ਕਰਦੀਆਂ, ਜਾ ਕੇ ਆਪ ਮੁੱਖ ਮੰਤਰੀ ਜਾਂਦੇ ਨੇ ਦੂਜੀਆਂ ਸਟੇਟਾਂ 'ਚ, ਇੰਡਸਟਰੀ ਵਾਲਿਆਂ ਕੋਲ, ਸਾਡੇ ਸਟੇਟ 'ਚ ਆ ਕੇ ਇੰਡਸਟਰੀ ਲਾਓ, ਅਸੀਂ ਕਹਿੰਦੇ ਇੱਥੇ ਕਿਸੇ ਨੂੰ ਵੜਨ ਨਹੀਂ ਦੇਣਾ। ਕਿੱਥੇ ਨੂੰ, ਦੇਸ਼ ਨੂੰ ਲੈ ਕੇ ਜਾ ਰਹੇ, ਪੰਜਾਬ ਨੂੰ ਲੈ ਕੇ ਕਿੱਧਰ ਜਾ ਰਹੇ ਅਸੀਂ? ਸੋਮ ਪ੍ਰਕਾਸ਼ ਜੀ, ਤੁਸੀਂ 84 ਨਾਲ ਕਿਉਂ ਜੋੜ ਰਹੇ ਹੋ ਇਸ ਚੀਜ਼ ਨੂੰ? ਤੁਸੀਂ ਕੱਲ੍ਹ ਇੱਕ ਬਿਆਨ ਦਿੱਤਾ ਸੋਮ ਪ੍ਰਕਾਸ਼ ਜੀ, ਤੁਸੀਂ ਕਿਹਾ 84 ਤੋਂ ਬਾਅਦ ਪੰਜਾਬ 'ਚ ਕੋਈ ਵੜਨਾ ਨਹੀਂ ਚਾਹ ਰਿਹਾ। ਮੈਂ ਕਹਿੰਦਾ ਜਦੋਂ ਜਿਸ ਦੇਸ਼ ਸਟੇਟ ਵਿੱਚ ਹਾਲਾਤ ਨਾ ਠੀਕ ਹੋਣ, ਜਿਸ ਦੇਸ਼ ਸਟੇਟ 'ਚ ਮਾਧਵ ਨਹੀਂ ਹੋਵੇ, ਜਿੱਥੇ ਸਟ੍ਰਾਈਕਾਂ ਹੋਣ, ਜਿੱਥੇ ਪ੍ਰਾਈਵੇਟ ਇਨਵੈਸਟਮੈਂਟ ਦੇ ਰੇਸ ਮਾਹੌਲ ਹੋਵੇ, ਉੱਥੇ ਕੋਈ ਨਹੀਂ ਆਏਗਾ। ਲੋਕ ਉੱਥੇ ਜਾਂਦੇ ਜਿੱਥੇ ਸ਼ਾਂਤੀ ਹੋਵੇ, ਕੋਈ ਪੈਸਾ ਨਹੀਂ ਇਨਵੈਸਟ ਕਰੇਗਾ। ਸਰ, ਪੰਜਾਬ 'ਚ ਮਾਹੌਲ ਕੀ ਖਰਾਬ ਹੈ ਸੋਮ ਪ੍ਰਕਾਸ਼ ਜੀ? ਐਜੀਟੇਸ਼ਨ ਹੋ ਰਹੀ ਹੈ, ਇਸ ਤੋਂ ਇਲਾਵਾ ਕੀ ਹੋ ਰਿਹਾ? ਐਜੀਟੇਸ਼ਨ ਕਰਨਾ, ਮਾਹੌਲ ਖਰਾਬ ਕਰਨਾ ਸਰ ਸੰਵਿਧਾਨਕ ਹੱਕ ਹੈ ਤਾਂ ਕਿਸਾਨਾਂ ਦਾ।
ਤੇ ਚੰਗਾ ਜੇ ਤੁਸੀਂ ਇਹਨੂੰ ਠੀਕ ਸਮਝਦੇ ਹੋ ਵੀ ਟੋਲ ਵੀ ਬੰਦ ਹੈ, ਸੜਕ ਤੇ ਵੀ ਨਹੀਂ ਕੋਈ ਜਾ ਸਕਦਾ, ਟ੍ਰੇਨ ਤੇ ਵੀ ਨਹੀਂ ਕੋਈ ਜਾ ਸਕਦਾ, ਜੇ ਇਹਨੂੰ ਠੀਕ ਰਾਤ ਸਮਝਦੇ ਆਵੇ ਤਾਂ ਰੱਬ ਵੀ ਰਾਖਾ ਜੀ। ਨਹੀਂ ਟੋਲ ਰੋਕਿਆ ਸਰ, ਸੜਕਾਂ ਰੋਕੀਆਂ, ਇਹਦੇ ਤੁਸੀਂ ਸੂਬਾ ਸਰਕਾਰ ਨੂੰ ਪੰਡੀ ਜਾਓ ਸਰ, ਸਾਨੂੰ ਕੋਈ ਦਿੱਕਤ ਨਹੀਂ। ਅਸੀਂ ਤਾਂ ਸਰ ਕਿਸਾਨ ਦੀ ਗੱਲ ਕਰਦੇ ਪਏ ਸੋਮ ਪ੍ਰਕਾਸ਼ ਜੀ। ਜੇ ਤੁਸੀਂ ਇਹਨੂੰ ਠੀਕ ਸਮਝਦੇ ਹੋ ਫਿਰ ਪ੍ਰਾਈਵੇਟ ਇਨਵੈਸਟਰ ਨੂੰ ਵੀ ਸਮਝਾਓ ਜਾ ਕੇ ਤੁਸੀਂ ਸਾਡੇ ਟੋਲ ਬੰਦ ਹੈ, ਸੜਕਾਂ ਵੀ ਬੰਦ ਹੈ, ਲਾਈਨਾਂ ਵੀ ਬੰਦ ਹੈ, ਟ੍ਰੇਨਾਂ ਵੀ ਬੰਦ ਹੈ, ਤੇ ਆਓ ਸਾਡੇ ਇਨਵੈਸਟ ਕਰੋ, ਦੇਖੋ ਤਾਂ ਕਿੰਨੇ ਬੰਦੇ ਆਉਂਦੇ ਆ। ਸਰ ਐਜੀਟੇਸ਼ਨ ਗੈਰ ਸੰਵਿਧਾਨਿਕ ਹੈ ਸੋਮ ਪ੍ਰਕਾਸ਼ ਜੀ? ਐਜੀਟੇਸ਼ਨ ਤਾਂ ਮੈਂ ਨਹੀਂ ਕਹਿੰਦਾ ਗੈਰ ਸੰਵਿਧਾਨਿਕ ਹੈ, ਐਸੇ ਹਾਲਾਤ ਵਿੱਚ ਕੋਈ ਵੀ ਇਨਵੈਸਟਰ ਪੰਜਾਬ ਵਿੱਚ ਨਹੀਂ ਆਏਗਾ, ਇਹ ਮੈਂ ਕਹਿ ਸਕਦਾ। ਸਰ ਜਦੋਂ ਦੇ ਤੁਸੀਂ ਮੰਤਰੀ ਬਣੇ ਹੋ ਕਿੰਨੀ ਇਨਵੈਸਟਮੈਂਟ ਹੋਈ ਹੈ ਪੰਜਾਬ ਦੇ ਵਿੱਚ ਸਰ, ਇੰਡਸਟਰੀ ਦੇ ਵਿੱਚ? ਤੁਸੀਂ ਮੇਰਾ ਇਮਤਿਹਾਨ ਕਿਉਂ ਲੈਂਦੇ ਹੋ? ਸਟੇਟ ਦਾ ਸਬਜੈਕਟ ਹੈ, ਇਹ ਕਹਿੰਦੇ 60,000 ਕਰੋੜ ਰੁਪਏ ਅਸੀਂ MOU ਕਰ ਲਏ, ਇਹਨਾਂ ਨੂੰ ਪੁੱਛ ਲਓ ਸਟੇਟ ਵਾਲਿਆਂ ਨੂੰ, 60,000 ਕਰੋੜ ਦਾ CM ਸਾਹਿਬ ਕਹਿ ਰਹੇ ਸੀ MOU ਸਾਈਨ ਕੀਤੇ, ਪਿੱਛੇ ਇਨਵੈਸਟ ਪੰਜਾਬ ਦਾ ਫੰਕਸ਼ਨ ਕੀਤਾ। ਇਨਵੈਸਟ ਪੰਜਾਬ ਸਰ ਜਿਹੜਾ ਤੁਸੀਂ ਕਰਵਾਇਆ ਸੀਗਾ ਜਦੋਂ ਤੁਹਾਡੀ ਅਕਾਲੀ BJP ਸਰਕਾਰ ਸੀ, ਉਹ ਤੁਹਾਡੇ ਦੇ ਸਵਾਲ ਚੁੱਕਦੇ ਆ ਸੋਮ ਪ੍ਰਕਾਸ਼ ਜੀ, ਪੋਲਿਟਿਕਸ ਇਹ ਹੋ ਰਹੀ ਹੈ ਸੋਮ ਪ੍ਰਕਾਸ਼ ਜੀ, ਮੈਂ ਤਾਂ ਇਹੀ ਸਮਝਣਾ ਚਾਹੁੰਦਾ, ਇੱਕ ਦੂਜੇ ਦੇ ਪਾਈ ਜਾਂਦੇ ਸਰ ਸਾਰੇ ਲੋਕ। ਆਪਾਂ ਆਪਣੀ ਜਿਹੜੀ ਗੱਲਬਾਤ ਨੂੰ ਕਿਸਾਨਾਂ ਦੇ ਮੁੱਦੇ ਤੱਕ ਸੀਮਿਤ ਨਹੀਂ ਰੱਖ ਸਕਦੇ। ਮੈਂ ਸਰ ਕਿਸਾਨਾਂ ਦੇ ਮੁੱਦੇ 'ਤੇ ਗੱਲ ਕਰ ਰਿਹਾ ਸਰ, ਇੰਡਸਟਰੀ ਨਾਲ ਜੁੜੀ ਹੋਈ ਹੈ। ਤੁਸੀਂ ਕਿਤੇ ਉਸ ਪਾਸੇ ਨੂੰ ਜਾਂਦੇ ਹੋ, ਕਦੇ ਅਕਾਲੀ ਭਾਜਪਾ ਦੇ ਸਰਕਾਰ ਦੇ ਵੇਲੇ ਦੀ ਇਨਵੈਸਟਮੈਂਟ ਦੀ ਗੱਲ ਕਰਦੇ ਹੋ। ਚਲੋ ਜਿਹੜੇ ਪਾਸੇ ਦੇਖੋ, ਸਾਡੀ ਸਾਰਿਆਂ ਦੀ ਨੈਤਿਕ ਜ਼ਿੰਮੇਵਾਰੀ ਇਹ ਹੈ ਅਸੀਂ ਕੰਟਰੀਬਿਊਟ ਕਰੀਏ, ਇਸ ਗੱਲ ਦਾ ਸਟੇਟਮੈਂਟ ਕਿਵੇਂ ਟੁੱਟੇ, ਇਸ ਗੱਲ ਨੂੰ ਗੱਲਬਾਤ ਕਿਵੇਂ ਸ਼ੁਰੂ ਹੋਵੇ, ਇਹ ਪੰਜਾਬ ਦੇ ਹਾਲਾਤ ਕਿਵੇਂ ਠੀਕ ਹੋਣ, ਇਹਦੇ ਵਿੱਚ ਸਾਨੂੰ ਹਿੱਸਾ ਪਾਉਣਾ ਚਾਹੀਦਾ, ਨਾ ਕਿ ਕਾਂਗਰਸ ਵੇਲੇ ਕੀ ਹੋਇਆ, ਅਕਾਲੀ ਵੇਲੇ ਕੀ ਹੋਇਆ, ਭਾਜਪਾ ਵੇਲੇ ਕੀ ਹੋਇਆ, ਇਹ ਗੱਲਾਂ ਨੂੰ ਛੱਡ ਕੇ ਅਸੀਂ। ਮੈਂ ਤਾਂ ਪੰਜਾਬ ਦਾ ਸਭ ਤੋਂ ਜ਼ਿਆਦਾ ਮੇਰੇ ਮਨ 'ਤੇ ਬੋਝ ਹੈ ਕਿ ਪੰਜਾਬ ਦਾ ਹਾਲਾਤ ਖਰਾਬ ਹੋ ਰਹੇ ਨੇ। ਠੀਕ ਹੈ ਸੋਮ ਪ੍ਰਕਾਸ਼ ਜੀ, ਤੁਸੀਂ ਠੀਕ ਕਹਿ ਰਹੇ ਹੋ। ਸੋਮ ਪ੍ਰਕਾਸ਼ ਜੀ, ਮੈਂ ਕਦੋਂ ਇੰਤਜ਼ਾਰ ਕਰਾਂ ਕਿ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਕਹੋਗੇ ਅਤੇ ਕਿਸਾਨਾਂ ਨੂੰ ਸੱਦੋਗੇ ਸਰ? ਦੇਖੋ ਜੀ, ਮੈਂ ਤਾਂ ਕਹਿੰਦਾ ਜਦੋਂ ਮਰਜ਼ੀ ਇਹ ਤਿਆਰ ਹੋਣ, ਅਸੀਂ ਗੱਲਬਾਤ ਤਾਂ ਹਮੇਸ਼ਾ ਸਰਕਾਰ ਤਿਆਰ ਨਹੀਂ ਹੋਏਗੀ, ਕਿਆ ਸਮੱਸਿਆ ਹੈ ਸਰ? ਉਹ ਤਿਆਰ ਹੈ, ਕਿਸਾਨ ਜਥੇਬੰਦੀ ਤਿਆਰ ਹੈ ਸਰ, ਮੈਂ ਉਹਨਾਂ ਨਾਲ ਗੱਲ ਕਰ ਲਈ ਹੈ। ਚਲੋ ਕਰੋ ਜੀ, ਦੱਸੋ ਕਦੋਂ ਆਉਣਾ ਚਾਹੁੰਦੇ ਅਸੀਂ ਸਰ? ਉਹ ਤਿਆਰ ਬੈਠੇ ਆ, ਤੁਸੀਂ ਹੁਕਮ ਕਰੋ ਸਰ, ਕਦੋਂ ਤੁਸੀਂ ਸੱਦਣਾ ਚਾਹੁੰਦੇ ਉਹਨਾਂ ਨੂੰ? ਤੁਸੀਂ ਮੈਨੂੰ ਦੱਸ ਦਿਓ ਕਿਹਦਾ, ਮੈਂ ਤੁਹਾਨੂੰ ਟੈਲੀਫੋਨ ਤੇ ਪੁੱਛ ਲੈਣਾ, ਆਪਾਂ TV ਤੇ ਗੱਲ ਕਰਦੇ ਨਹੀਂ ਚੰਗਾ ਸਰ? ਕੱਲ ਹੀ ਕਰਵਾ ਦਿਓ ਸਰ, ਸੋਮ ਪ੍ਰਕਾਸ਼ ਜੀ ਕੱਲ ਹੀ ਮੀਟਿੰਗ ਕਰਵਾ ਦਿਓ, ਤਿਆਰ ਬੈਠੇ ਆ ਕਿਸਾਨ। ਉਹ ਕੱਲ ਹੀ ਮੀਟਿੰਗ ਨਹੀਂ, ਕੋਈ ਮੀਟਿੰਗ ਦਾ ਆਪਾਂ ਡਿਸਕਸ ਕਰਾਂਗੇ, ਫਿਰ ਕਹਿਣਗੇ ਸੱਦਾ ਸਾਨੂੰ ਪ੍ਰੋਪਰ ਨਹੀਂ ਆਇਆ, ਇਹ ਨਹੀਂ ਆਇਆ, ਉਹ ਸੱਦਾ ਆਇਆ ਜਾ ਸਕਦਾ, ਉਹਨਾਂ ਨਾਲ ਗੱਲ ਕੀਤੀ ਜਾ ਸਕਦੀ ਹੈ, ਬੈਠ ਕੇ ਡਿਸਕਸ ਕੀਤੀ ਜਾ ਸਕਦੀ ਹੈ, ਡਿਸਕਸ਼ਨ 'ਚੋਂ ਸਾਰਾ ਕੁਛ ਨਿਕਲਣਾ। ਲੈਟ ਅਸ ਕੰਟਰੀਬਿਊਟ ਫਾਰ ਦਿਸ, ਤੁਹਾਡਾ ਬੜਾ ਮਾਂ ਦੇਸ਼ ਦੇ ਉਪਕਾਰ ਹੋਏਗਾ ਪੰਜਾਬ 'ਤੇ, ਜੇ ਇਹ ਢੰਗ ਅਸੀਂ ਕਰਵਾ ਸਕੀਏ। ਤੁਸੀਂ ਗੱਲ ਕਰ ਲਈ ਹੈ, ਬਹੁਤ ਚੰਗੀ ਗੱਲ ਹੈ। ਠੀਕ ਹੈ ਸੋਮ ਪ੍ਰਕਾਸ਼ ਜੀ, ਜਿਹੜੀ ਗੱਲ ਤੁਸੀਂ ਕਰਨਾ ਚਾਹ ਰਹੇ ਮੈਂ ਸਰ ਉਹ ਵੀ ਕਰ ਲੈਣਾ ਮਾੜੇ ਜੀ। ਤੁਹਾਡੇ ਸਹਿਯੋਗੀ ਰਹੇ ਆ ਹਰਸਿਮਰਤ ਕੌਰ ਬਾਦਲ, ਉੱਥੇ ਮੰਤਰੀ, ਤੁਸੀਂ ਸੇਮ ਕੈਬਨਿਟ ਸਰ ਬੈਠਦੇ ਰਹੇ ਹੋ ਇਕੱਠੇ, ਉਹ ਇਹ ਕਹਿੰਦੇ ਆ ਕਿ ਪੰਜਾਬ ਨਾਲ ਧੱਕਾ ਕਰਦੀ ਪਈ ਹੈ ਕੇਂਦਰ ਸਰਕਾਰ, ਪੰਜਾਬ ਨੂੰ ਦਬਾਉਣ ਵਿੱਚ ਲੱਗੀ ਹੈ ਕੇਂਦਰ ਸਰਕਾਰ, ਆਰਥਿਕਤਾ ਕਮਜ਼ੋਰ ਕਰਨ ਵਿੱਚ ਲੱਗੀ ਹੈ ਕੇਂਦਰ ਸਰਕਾਰ। ਸੋਮ ਪ੍ਰਕਾਸ਼ ਜੀ, ਉਹਨਾਂ 'ਤੇ ਕੀ ਕਮੈਂਟ ਕਰਨਾ ਚਾਹੋਗੇ ਤੁਸੀਂ? ਕਿਸ ਤਰ੍ਹਾਂ ਉਹ ਕਹਿ ਰਹੇ ਜਿਸ ਤਰੀਕੇ ਨਾਲ ਤੁਸੀਂ ਗੱਡੀਆਂ ਬਾਰੇ ਫੈਸਲੇ ਕੀਤੇ ਆ, ਹੋਰ ਜਿਹੜੇ ਤੁਸੀਂ ਫੈਸਲੇ ਕਰ ਰਹੇ ਹੋ, GST ਬਾਰੇ ਫੈਸਲੇ ਕੀਤੇ ਆ, ਜਿਹੜੇ ਤੁਸੀਂ ਪੰਜਾਬ ਦਾ ਹਿੱਸਾ ਨਹੀਂ ਦੇ ਰਹੇ, ਉਹ ਸਾਰੇ ਸਵਾਲ ਚੁੱਕਦੇ ਪਏ ਸੋਮ ਪ੍ਰਕਾਸ਼ ਜੀ। ਜੋ GST ਵਿੱਚ ਤਾਂ ਉਹ ਵੀ ਭਾਈਵਾਲ ਸੀ ਜਦੋਂ ਫੈਸਲੇ ਹੁੰਦੇ ਸੀ, ਉਹ ਤਾਂ ਮੈਂ ਤਾਂ ਕੈਬਨਿਟ 'ਚ ਬੈਠਦਾ ਵੀ ਨਹੀਂ ਹੈ, ਕੈਬਨਿਟ 'ਚ ਤਾਂ ਉਹੀ ਮੈਡਮ ਬੈਠਦੇ ਸੀਗੇ, ਉਹਨਾਂ ਨੇ ਸਾਰੇ ਫੈਸਲੇ ਕੀਤੇ ਆ। ਹੁਣ ਜੇ ਕਹਿਣਾ ਬਾਹਰ ਨਿਕਲ ਕੇ ਇਹ ਫੈਸਲੇ ਗਲਤ ਹੋਏ ਆ, ਮੈਨੂੰ ਸਮਝ ਨਹੀਂ ਆਉਂਦੀ ਕੀ ਕਹਿੰਦੇ ਆਪਾਂ। ਦੇਖੋ, ਜਿਹੜੇ ਆਪ ਕੀਤੇ ਹੋਏ ਫੈਸਲੇ ਹੋਣ ਉਹਨਾਂ ਨੂੰ ਆਪੇ ਨਿੰਦਣ ਲੱਗਦੀ ਹੈ, ਕੋਈ ਬਹੁਤੀ ਸਿਆਣੀ ਗੱਲ ਨਹੀਂ ਹੈਗੀ। ਬਾਕੀ ਇਹਨਾਂ ਕਾਨੂੰਨਾਂ ਬਾਰੇ ਵਾਰ ਵਾਰ ਇਹਨਾਂ ਨੇ, ਸ਼੍ਰੋਮਣੀ ਅਕਾਲੀ ਦਲ ਨੇ ਵਾਰ ਵਾਰ ਲੋਕਾਂ ਤੁਹਾਡੇ ਚੈਨਲਾਂ ਰਾਹੀਂ ਕਿਹਾ ਵੀ ਬਹੁਤ ਵਧੀਆ ਕਾਨੂੰਨ ਨੇ, ਬਹੁਤ ਵਧੀਆ ਕਾਨੂੰਨ ਨੇ, ਅਸੀਂ ਪੜ੍ਹ ਲਏ ਸੀ, ਸਾਰਿਆਂ ਨੇ ਕਿਹਾ, ਸਾਰੀ ਲੀਡਰਸ਼ਿਪ ਨੇ ਕਿਹਾ। ਹੁਣ ਜੇ ਤੋਂ ਆਪਾਂ ਮੋੜ U-turn ਲੈ ਲਈਏ ਫਿਰ ਤਾਂ ਕੋਈ ਨੈਤਿਕਤਾ ਦਾ ਪੱਧਰ ਨਹੀਂ ਰਹਿੰਦਾ। ਸੋਮ ਪ੍ਰਕਾਸ਼ ਆਪ ਵੀ ਕਹੀਏ ਬਹੁਤ ਵਧੀਆ, ਆਪ ਕਹੀਏ ਨੇ ਬਹੁਤ ਵਧੀਆ, ਵਿਵਾਦ ਕਹੀਏ ਨਹੀਂ ਜੀ ਨਹੀਂ, ਸਾਨੂੰ ਭੁਲੇਖਾ ਲੱਗ ਗਿਆ ਜੀ। ਤੁਸੀਂ ਦੇਖੋ ਜਿਹੜਾ ਵਿਧਾਨ ਸਭਾ 'ਚ ਪੇਸ਼ ਹੋਇਆ ਬਿੱਲ, ਇਸ ਵਾਰੀ 3 ਦਿਨ ਦੀ ਤੁਸੀਂ ਦੇਖੋ, 1 ਦਿਨ ਪਹਿਲਾਂ ਕੀ ਹੋਇਆ ਬਿੱਲ ਤੋਂ ਪਹਿਲਾਂ, ਆਮ ਆਦਮੀ ਪਾਰਟੀ ਵਾਲੇ ਰਾਤ ਨੂੰ ਬੈਠੇ ਰਹੇ ਵਿਧਾਨ ਸਭਾ ਸੈਸ਼ਨ 'ਚ, ਅਕਾਲੀ ਦਲ ਵਾਲੇ ਪੰਜਾਬ ਭਵਨ ਦੇ ਸਾਹਮਣੇ ਧਰਨਾ ਮਾਰ ਕੇ ਬੈਠੇ ਰਹੇ, ਔਰ ਕਹਿੰਦੇ ਰਹੇ ਵੀ ਇਹ ਸੈਂਟਰ ਦੇ ਨਾਲ ਉਡੀਕਦੇ ਨੇ, ਇਹਨਾਂ ਦੀ A-team B-team ਨੇ, ਉਹਨਾਂ ਤੋਂ ਹੁਕਮ ਉਡੀਕਦੇ ਨੇ, ਉੱਦਾਂ ਦਾ ਬਿੱਲ ਲੈ ਕੇ ਆਉਣਗੇ। ਦੂਜੇ ਦਿਨ ਇਕੱਠੇ ਹੋ ਕੇ ਗਵਰਨਰ ਸਾਹਿਬ ਕੋਲ ਜਾਂਦੇ ਨੇ, ਇਕੱਠੇ ਹੋ ਕੇ ਗਵਰਨਰ ਸਾਹਿਬ ਕੇ ਧੰਨਵਾਦ ਕਰਦੇ ਨੇ, ਨਾਲੇ ਇੱਕ ਦੂਜੇ ਦੇ ਮੂੰਹ 'ਤੇ ਮਿਠਾਈ ਪਾਉਂਦੇ ਨੇ, ਮੂੰਹ ਮਿੱਠਾ ਕਰਾਉਂਦੇ ਨੇ ਇੱਕ ਦੂਜੇ ਦਾ, ਔਰ ਤੀਸਰੇ ਦਿਨ ਫਿਰ ਗਾਲਾਂ ਕੱਢਣ ਲੱਗਦੇ ਨੇ, ਇਹ ਤਾਂ ਬਿੱਲ ਗਲਤ ਹੋ ਗਿਆ, ਬਿੱਲ ਗਲਤ ਹੋ ਗਿਆ।
ਇਹ ਕੀ ਸਾਡਾ ਸਿਸਟਮ ਹੈ, ਸਿਆਸਤ ਆਪਾਂ ਕਿੱਧਰ ਨੂੰ ਲੈ ਕੇ ਆਏ ਹਾਂ? ਪਹਿਲੇ ਦਿਨ ਕੁਐਸਚਨ, ਦੂਜੇ ਦਿਨ ਕੁਐਸਚਨ, ਤੀਜੇ ਦਿਨ ਕੁਐਸਚਨ, ਆਮ ਆਦਮੀ ਪਾਰਟੀ ਵੀ, ਸ਼੍ਰੋਮਣੀ ਅਕਾਲੀ ਦਲ ਵੀ, ਕਾਂਗਰਸ ਵੀ, ਇਹ ਜ਼ਿੰਮੇਵਾਰ, ਸਾਨੂੰ ਜ਼ਿੰਮੇਵਾਰੀ ਦਾ ਸਾਡਾ ਰੋਲ ਹੋਣਾ ਚਾਹੀਦਾ, ਨਾ ਕਿ ਜੋ ਅੱਜ ਕੁਛ ਕਹਿਤਾ, ਕੱਲ ਕੁਛ ਕਹਿਤਾ, ਪਰਸੋਂ ਕੁਛ ਕਹਿਤਾ। ਸੋਮ ਪ੍ਰਕਾਸ਼ ਜੀ, ਆਪਾਂ ਮੰਨ ਕੇ ਚੱਲੀਏ ਸਿਆਸਤ ਵਿੱਚ ਜਿਹੜੇ ਸਟੈਂਡ ਹੈ ਉਹ ਅੱਜ ਕੱਲ੍ਹ ਓਨੇ ਮਜ਼ਬੂਤ ਨਹੀਂ ਹੈਗੇ ਜਿੰਨੇ ਪਹਿਲਾਂ ਵਿਚਾਰਧਾਰਕ ਤੌਰ ਤੇ, ਸਿਧਾਂਤਕ ਤੌਰ ਤੇ ਮਜ਼ਬੂਤ ਹੁੰਦੇ ਸੀ। ਆਪਾਂ ਇਹ ਮੰਨ ਕੇ ਚੱਲਦੇ ਹੋਣੇ ਚਾਹੀਦੇ, ਜੇ ਸੱਚਮੁੱਚ ਆਪਾਂ ਸਿਆਸਤ ਕਰਦੇ, ਲੋਕੀ ਤਾਂ ਆਬਜ਼ਰਵ ਕਰਦੇ ਸਾਨੂੰ। ਅੱਜ ਸਟੈਂਡ ਕੁਛ ਹੈ, ਦੂਜੇ ਦਿਨ, ਤਿੰਨਾਂ ਦਿਨਾਂ 'ਚ ਤਿੰਨ ਸਟੈਂਡ ਲੈ ਲਏ, ਇਹਨੂੰ ਕੀ ਆਪਾਂ ਕਹਾਂਗੇ? ਕਿਆ ਪਰਪੱਕਤਾ ਤੁਹਾਡੀ ਸਿਆਸਤ ਦੀ? ਜੇ ਲੀਡਰ ਕੋਲ ਗੱਲ ਕਰ, ਪਹਿਲ ਕਹਿਣੀ, ਕਾਨੂੰਨ ਪੜ੍ਹਿਆ ਨਹੀਂ ਹੈ, ਸਾਨੂੰ ਪਤਾ ਨਹੀਂ ਲੱਗਿਆ ਜੀ, ਸਾਨੂੰ ਜਲਦੀ ਜਲਦੀ ਦੇ ਦਿੱਤਾ। ਅੱਗੇ ਵੀ ਬਿੱਲ ਇੱਦਾਂ ਹੀ ਆਉਂਦੇ ਪੰਜਾਬ ਵਿਧਾਨ ਸਭਾ 'ਚ, GST ਦਾ ਬਿੱਲ ਆਇਆ ਸੀ, 100 ਕਿੰਨੇ ਪੇਜਾਂ ਦਾ ਬਿੱਲ ਸੀ, ਜਦੋਂ ਮਨਪ੍ਰੀਤ ਜੀ ਨੇ ਪੇਸ਼ ਕੀਤਾ, ਅੱਧਾ ਘੰਟਾ ਪਹਿਲਾਂ ਦਿੱਤਾ ਸੀ ਸਾਨੂੰ। ਉਹ ਮੈਨੂੰ ਯਾਦ ਹੈ ਸੋਮ ਪ੍ਰਕਾਸ਼ ਜੀ, ਮੈਨੂੰ ਯਾਦ ਹੈ ਤੁਸੀਂ ਵਿਧਾਨ ਸਭਾ ਵਿੱਚ ਵਾਰ ਵਾਰ ਇਹ ਗੱਲ ਚੁੱਕਦੇ ਰਹੇ ਹੋ ਕਿ ਸਾਨੂੰ ਬਿੱਲ ਸਮੇਂ 'ਤੇ ਨਹੀਂ ਮਿਲਦੇ, ਉਹ ਮੈਨੂੰ ਯਾਦ ਹੈ ਸਰ। ਬਿੱਲ ਹੈ ਜੀ, 1 ਘੰਟੇ 'ਚ ਪੜ੍ਹ ਕੇ ਕੌਣ ਇਹਦੇ ਬੋਲੇਗਾ? ਉਹਨਾਂ ਕਿਹਾ ਜੀ ਸਾਡਾ ਪੰਜਾਬ ਦਾ ਭਲਾ ਬਹੁਤ ਵੱਡਾ ਹੋਣਾ, ਇਹ ਤੋਂ ਜ਼ਿੰਦਗੀ 'ਚ ਕਦੇ ਕਦੇ ਮੌਕਾ ਆਉਂਦਾ ਇਹੋ ਜਿਹੇ ਬਿੱਲ ਲਿਆਉਣ ਦਾ, ਮੈਂ ਖੁਸ਼ ਹਾਂ ਕਿ ਮੈਂ ਪੰਜਾਬ ਦਾ ਬਹੁਤ ਵੱਡਾ ਭਲਾ ਹੁਣ ਮੇਰੇ ਹੱਥੋਂ ਹੋ ਰਿਹਾ, ਮੈਂ ਬਿੱਲ ਲਿਆਂਦਾ, ਬਾਹਰ ਜਾ ਕੇ ਇਹਨੂੰ ਗੱਬਰ ਸਿੰਘ ਟੈਕਸ ਕਹਿਣ ਲੱਗ ਗਏ। ਅਤੇ ਦੇਖੋ ਅਸੀਂ ਸਿਸਟਮ ਜਾ ਕਿੱਧਰ ਰਿਹਾ, ਜਿਹੜਾ ਕੈਬਨਿਟ 'ਚ ਆਪ ਪਾਸ ਕਰਕੇ ਪਾਰਲੀਮੈਂਟ 'ਚ ਲੈ ਕੇ ਆਏ, ਹੁਣ ਬਾਹਰ ਜਾ ਕੇ ਉਹਨੂੰ ਗੱਬਰ ਸਿੰਘ ਟੈਕਸ ਕਹਿਣ, ਇਹ ਤੋਂ ਵੱਧ ਸਿਆਸਤ ਦਾ ਪੱਠਾ ਕੀ ਬੈਠ ਸਕਦਾ ਸਰ? ਜਿਹੜਾ ਤੁਸੀਂ ਵਾਅਦਾ ਕੀਤਾ GST ਦਾ ਹਿੱਸਾ ਜਿਹੜਾ ਪੰਜਾਬ ਨੂੰ ਦੇਣਾ ਸਰ, ਉਹ ਕਿਉਂ ਨਹੀਂ ਦੇ ਰਹੇ ਸੋਮ ਪ੍ਰਕਾਸ਼? ਦੇਖੋ ਜਿਹੜਾ ਹਿੱਸਾ ਬਣਦਾ ਉਹ ਦੇਣਾ ਚਾਹੀਦਾ, ਦੇਣਾ ਬਣਦਾ ਵੀ ਹੈ, ਕਿਉਂਕਿ ਹਾਲਾਤ ਇੰਨੇ ਮਾੜੇ ਨੇ, ਟੈਕਸਾਂ ਦੀ ਜਿਹੜੀ ਰਾਹੀ ਹੈ ਕਿੰਨੇ ਪਰਸੈਂਟ ਥੱਲੇ ਘਟੀ ਸਾਰਿਆਂ ਨੂੰ ਪਤਾ, ਜਦੋਂ ਫਾਈਨੈਂਸ਼ੀਅਲ ਪ੍ਰੋਬਲਮ ਹੋਵੇ ਉਹ ਸਾਰਿਆਂ ਨੂੰ ਝੱਲਣੀ ਪੈਂਦੀ ਹੈ। ਇਹ ਤਾਂ ਐਨੀਵੇ ਸੈਂਟਰ ਕੋਲ ਵੀ ਪੈਸਾ ਆਉਂਦਾ, ਉਹਦੇ ਵਿੱਚੋਂ ਦੇਣਾ ਹੁੰਦਾ, ਜਦ ਸਾਰਿਆਂ ਨੂੰ ਘੱਟ ਆ ਰਿਹਾ ਤਾਂ ਸਾਰਿਆਂ ਨੂੰ ਸਫ਼ਰ ਕਰਨਾ। ਐਡੀ ਵੱਡੀ ਮਹਾਂਮਾਰੀ ਸਾਰੀ ਦੁਨੀਆ 'ਚ, ਇਹ ਸਾਡੇ ਹਾਲਾਤ ਨਹੀਂ, ਸਾਰੀ ਦੁਨੀਆ ਦੇ ਹਾਲਾਤ ਇਹੋ ਜਿਹੇ ਹੋਏ ਆ। ਇਹਦੇ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਵੀ ਸੈਂਟਰ ਕੋਲ ਇਹ ਨਹੀਂ ਹੈ ਵੀ ਅਸੀਂ ਉਦੋਂ ਉਹਨਾਂ ਉਦੋਂ ਕੋਲ ਪੈਸਾ ਵਾਧੂ ਪਿਆ, ਸਾਨੂੰ ਜਾਣ ਕੇ ਨਹੀਂ ਦੇ ਰਹੇ, ਬਿਕੋਜ਼ ਜਿਹੜੇ ਰਿਸੋਰਸਿਸ ਦੀ ਕਮੀ ਹੋਈ ਆ, ਇਸ ਮਹਾਂਮਾਰੀ ਕਰਕੇ ਹੋਈ ਆ, ਇੰਡਸਟਰੀ ਬੰਦ ਰਹੀ ਹੈ, ਟਰਾਂਸਪੋਰਟ ਬੰਦ ਰਹੀ ਹੈ, ਸਾਰਾ ਕੁਛ ਬੰਦ ਰਿਹਾ, ਉਹਦੇ 'ਚ ਪ੍ਰੋਡਕਸ਼ਨ ਕੋਈ ਹੋ ਨਹੀਂ ਰਹੀ, ਨਹੀਂ ਹੋਈ, ਇੰਨਾ ਚਿਰ ਲੰਬਾ ਸਮਾਂ ਅਸੀਂ ਇਹ ਸਟਾਪ ਲਿਆ, ਹੁਣ ਕਿਸੇ ਪਾਸੇ ਨੂੰ ਠੀਕ ਜਾ ਰਿਹਾ, ਰੱਬ ਕਰੇ ਜਲਦੀ ਠੀਕ ਹੋ ਜਾਵੇ, ਔਰ ਜਿਹੜੇ ਸਟੇਟਾਂ ਦੇ ਪੈਸੇ ਉਹ ਦੇਣੇ ਕਿਉਂ ਨਹੀਂ ਹੈ? ਸੋਮ ਪ੍ਰਕਾਸ਼ ਜੀ, ਮੈਂ ਕੁਝ ਆਖਰੀ ਸਵਾਲ ਤੁਹਾਡੇ ਤੋਂ ਲੈ ਲਵਾਂ। ਸੋਮ ਪ੍ਰਕਾਸ਼ ਜੀ, ਤੁਸੀਂ ਕਹਿ ਰਹੇ ਹੋ ਕਿ ਪੋਲੀਟੀਕਲ ਸਟੈਂਡ ਆ ਸਾਡੇ ਸਪਸ਼ਟ ਹੋਣੇ ਚਾਹੀਦੇ ਆ, ਜੇ ਮੈਂ ਸਵਾਲ ਕਰ ਰਿਹਾ ਸੀ ਹਰਸਿਮਰਤ ਕੌਰ ਬਾਦਲ ਜਦੋਂ ਕੈਬਨਿਟ ਵਿੱਚ ਕਹਿੰਦੇ ਮੈਂ ਵਿਰੋਧ ਕੀਤਾ, ਉਹਨਾਂ ਦਾ ਇਹ ਦਾਅਵਾ ਹੈ ਸੋਮ ਪ੍ਰਕਾਸ਼ ਜੀ, ਅਤੇ ਕੈਬਨਿਟ ਮੀਟਿੰਗ ਦੇ ਸਰ ਮਿੰਟਸ ਹੁੰਦੇ ਆ, ਤੁਸੀਂ ਉਹ ਮਿੰਟਸ ਸਰ ਦੱਸ ਦਿਓ ਨਾ ਦੁਨੀਆ ਨੂੰ ਵੀ ਆਹ ਮਿੰਟਸ ਹੈ ਭਾਈ, ਆਹ ਵਿਰੋਧ ਹੋਇਆ ਅਤੇ ਨਹੀਂ ਵਿਰੋਧ ਹੋਇਆ, ਪਤਾ ਲੱਗ ਜੂਗਾ ਸਰ ਸਿਆਸੀ ਸਟੈਂਡ ਤੁਹਾਡਾ ਪੱਕਾ ਕਿ ਉਹਨਾਂ ਦਾ ਪੱਕਾ? ਇਹ ਤਾਂ ਤੁਸੀਂ ਆਪ ਹੀ ਪਤਾ ਕਰ ਲਓ, ਉਹਨਾਂ ਨੂੰ ਪੁੱਛ ਲਓ ਕਿੱਥੇ ਵਿਰੋਧ ਦਰਜ ਕਰਾਇਆ ਉਹਨਾਂ ਨੇ, ਕਾਹ ਨੂੰ ਆਪਾਂ ਸਾਡੇ ਸਾਥੀ ਰਹੇ ਨੇ, ਮੈਂ ਕਰਦਾ ਚੰਗਾ ਨਹੀਂ ਲੱਗਦਾ ਇਹ ਗੱਲ, ਉਹ ਆਪ ਹੀ ਉਹ ਦੱਸ ਸਕਦੇ ਨੇ ਵਿਰੋਧ ਕਿੰਨਾ ਕੁ ਉਹਦੇ ਵਿੱਚ ਦਰਜ ਕਰਾਇਆ ਹੋਇਆ। ਨਹੀਂ ਸੋਮ ਪ੍ਰਕਾਸ਼ ਜੀ, ਅਸੀਂ ਤਾਂ ਤੁਹਾਨੂੰ ਪੁੱਛ ਸਕਦੇ ਹਾਂ ਜਾਂ ਉਹਨਾਂ ਨੂੰ ਪੁੱਛ ਸਕਦੇ ਹਾਂ, ਹੁਣ ਤੁਸੀਂ ਆਹ ਜਵਾਬ ਦੇ ਰਹੇ ਹੋ ਕਿ ਸਾਡੇ ਸਾਥੀ ਰਹੇ ਆ, ਮੈਂ ਜ਼ਿਆਦਾ ਕੁਛ ਬੋਲਣਾ ਨਹੀਂਗਾ ਸਰ, ਅਸੀਂ ਕਿਹਨੂੰ ਪੁੱਛੀਏ ਫਿਰ ਸੋਮ ਪ੍ਰਕਾਸ਼? ਉਹਨਾਂ ਜਿਹੜੇ ਕਹਿੰਦੇ ਨੇ ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਤੁਸੀਂ ਪੁੱਛ ਹਟੇ ਆ, ਉਹ ਕਹਿੰਦੇ ਅਸੀਂ ਉੱਥੇ ਹੀ ਵਿਰੋਧ ਜਿਤਾਇਆ ਸੀਗਾ, ਆਡੀਅੰਸ ਆਉਣ ਤੋਂ ਪਹਿਲਾਂ 5 ਜੂਨ ਨੂੰ ਵਿਰੋਧ ਜਿਤਾਇਆ ਸੀ, ਉਸ ਤੋਂ ਬਾਅਦ ਵੀ ਵਿਰੋਧ ਜਿਤਾਉਂਦੇ ਰਹੇ, ਪਾਰਲੀਮੈਂਟ 'ਚ ਵਿਰੋਧ ਜਿਤਾਤਾ, ਜਨਤਾ ਦੀ ਕਚਹਿਰੀ 'ਚ ਵਿਰੋਧ ਜਿਤਾਉਂਦੇ, ਅਸਤੀਫਾ ਦਿੱਤਾ ਪਾਰਲੀਮੈਂਟ 'ਚ, ਕਹਿਣ ਤੋਂ ਪਹਿਲਾਂ ਤਾਂ ਇਹ ਹੱਕ 'ਚ ਬੋਲਦੇ ਰਹੇ, ਤੁਹਾਡੀ ਟੀਵੀ 'ਤੇ ਵੀ ਬੋਲਦੇ ਰਹੇ, ਨਹੀਂ ਬੋਲਦੇ ਰਹੇ? ਬਿਲਕੁਲ ਬੋਲਦੇ ਰਹੇ ਜੀ, ਮੈਂ ਕਦੋਂ ਕਹਿ ਰਹੇ ਨਹੀਂ ਬੋਲਦੇ ਰਹੇ, ਬੋਲਦੇ ਰਹੇ ਆ, ਮੈਂ ਤਾਂ ਹੀ ਤਾਂ ਕਹਿੰਦਾ ਸਰ ਤੁਸੀਂ ਮਿੰਟਸ ਰਿਲੀਜ਼ ਕਰ ਦਿਓ ਕੈਬਨਿਟ ਮੀਟਿੰਗ ਦੇ। ਹਾਂਜੀ, ਕੈਬਨਿਟ ਮੀਟਿੰਗ ਦੇ ਮਿੰਟਸ ਆ ਜਿਹੜੇ, ਤੁਸੀਂ ਰਿਕਾਰਡ 'ਚ ਹੁੰਦਾ ਨਾ ਸਰ ਸਾਰਾ ਕੁਝ, ਪ੍ਰੋਸੀਡਿੰਗ ਕੀ ਆ ਸਰ, ਉਹ ਰਿਲੀਜ਼ ਕਰ ਦਿਓ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜੂ, ਪਤਾ ਲੱਗ ਜੂ ਕਿਹਦਾ ਸਿਧਾਂਤਕ ਕੈਬਨਿਟ ਦਾ ਹਿੱਸਾ ਨਹੀਂ ਹੈ, ਜਿਹੜੀ ਕੈਬਨਿਟ ਮੀਟਿੰਗ ਸੀ, ਮੈਂ ਮਿਨਿਸਟਰ ਆਫ ਸਟੇਟ ਹਾਂ, ਮੈਂ ਉਹਦੇ ਵਿੱਚ ਨਹੀਂ ਸੀ, ਅਤੇ ਜੇ ਤੁਸੀਂ ਲੈਣੀ ਹੋਈ RTA 'ਚ ਆ ਕੇ ਪਾ ਕੇ ਲੈ ਲਓ ਇਨਫੋਰਮੇਸ਼ਨ, ਤੁਹਾਨੂੰ ਪਤਾ ਲੱਗ ਜਾਏਗਾ ਕੀ ਹੈ। RTA ਬੜੀ ਪਊਗੀ ਸੋਮ ਪ੍ਰਕਾਸ਼ ਜੀ, RTA ਤੋਂ ਬਿਨਾਂ ਦੱਸੋਗੇ? ਇਨਫੋਰਮੇਸ਼ਨ ਉਹ ਆਪ ਹੀ ਦੱਸ ਸਕਦੇ ਯਾਰ, ਆਪਾਂ ਸਾਡੇ ਸੱਭਿਆ ਲੋਕ ਹੈ, ਸਾਨੂੰ ਸੱਚ ਬੋਲਣ 'ਚ ਕਿਆ ਪ੍ਰੋਬਲਮ ਹੈ? ਇੱਕ ਸੋਮ ਪ੍ਰਕਾਸ਼ ਜੀ, ਖੇਤੀ ਕਾਨੂੰਨਾਂ ਨਾਲ ਜੁੜਿਆ ਹੋਇਆ ਮੈਂ ਤੁਹਾਡੇ ਤੋਂ ਸਵਾਲ ਲੈਣਾ ਚਾਹੁੰਦਾ, ਤੁਸੀਂ ਕਹਿੰਦੇ ਅਸੀਂ ਸਾਰਿਆਂ ਬਾਰੇ ਸੋਚਦੇ ਹਾਂ, ਮੇਰਾ ਸਵਾਲ ਹੈ ਸਰ, ਇਹ ਪਿਆਜ਼ ਹੈ, ਆਲੂ ਹੈ, ਟਮਾਟਰ ਹੈ, ਇੰਨੇ ਮਹਿੰਗੇ ਕਿਉਂ ਹੋ ਗਏ ਸਰ? ਜਮ੍ਹਾਂਖੋਰੀ ਨੂੰ ਤੁਸੀਂ ਖੁੱਲ੍ਹ ਦਿੱਤੀ ਹੈ ਅਤੇ ਹਜੇ ਤਾਂ ਉਹਦਾ ਅਸਰ ਹੈ ਜਿਹੜਾ ਐਡਵਾਂਸ ਸਾਨੂੰ ਦਿਖਣਾ ਸ਼ੁਰੂ ਹੋ ਗਿਆ। ਦੇਖੋ ਜਮ੍ਹਾਂਖੋਰੀ ਦੀ ਖੁੱਲ੍ਹ ਦੇ ਦਿੱਤੀ, ਇਹ ਨਾ ਕਹੋ ਸ਼ਬਦ, ਇਹ ਐਸੀਆਂ ਫਸਲਾਂ ਨੇ
ਜਿਹੜਾ ਹਰ ਵਾਰੀ ਰਿਵਿਊ ਹੁੰਦਾ ਜਦੋਂ ਪਿਆਜ਼ ਜੇ ਕਈ ਵਾਰੀ ਮਹਿੰਗੇ ਹੋ ਜਾਂਦੇ ਆ ਸਾਨੂੰ ਇੰਪੋਰਟ ਕਰਨੇ ਪੈਂਦੇ ਆ, ਕਈ ਵਾਰ ਜ਼ਿਆਦਾ ਪ੍ਰੋਡਕਸ਼ਨ ਹੋਵੇ ਸਾਨੂੰ ਐਕਸਪੋਰਟ ਕਰਨੇ ਪੈਂਦੇ ਆ। ਹਰ ਸਾਲ ਇਹ ਰਿਵਿਊ ਹੁੰਦਾ, ਹੁਣ ਪਿਆਜ਼ ਮਹਿੰਗੇ ਹੋਏ ਤਾਂ ਅਸੀਂ ਇੰਪੋਰਟ ਕਰਨ ਲੱਗ ਜਾ ਕਰਨਾ ਅਲਾਓ ਕਰ ਦੇਣਾ, ਜੇ ਅਸੀਂ ਨਾ ਕਰੀਏ ਤਾਂ ਫਿਰ ਕੰਮ ਖਰਾਬ ਹੁੰਦਾ। ਸੋ ਇਹ ਜਿਹੜੀਆਂ ਫਸਲਾਂ ਨੇ ਕਈ ਵਾਰੀ ਇੱਕ ਸਾਲ ਕੱਟ ਹੁੰਦੀਆਂ, ਇੱਕ ਵਾਰ ਵੰਧ ਹੁੰਦੀਆਂ, ਦੋ ਦੋ ਤਿੰਨ ਵਾਰੀ ਰਿਵਿਊ ਹੁੰਦਾ, ਫਿਰ ਉਹਨਾਂ ਦੀ ਇੰਪੋਰਟ ਦੇ ਕੇ ਇੰਪੋਰਟ ਜਾਂ ਐਕਸਪੋਰਟ ਅਲਾਓ ਕਰਦੇ ਹਾਂ। ਸਰ ਇਹ ਵੀ ਕਰ ਦਿੱਤੇ ਜਾਂ ਸਟਾਕ ਕਰਕੇ ਹੋ ਗਿਆ ਤੁਹਾਨੂੰ ਸਰ ਇਉਂ ਨਹੀਂ ਲੱਗਦਾ ਸੋਮ ਪ੍ਰਕਾਸ਼ ਜੀ ਇਹਦੇ ਵਿੱਚ ਵਿਚੋਲੇ ਬੈਠੇ ਆ, ਜਿਹੜੇ ਗੰਢੇ ਮਹਿੰਗੇ ਕਰਦੇ ਪਏ, ਟਮਾਟਰ ਮਹਿੰਗੇ ਕਰਦੇ ਪਏ, ਆਲੂ ਮਹਿੰਗੇ ਕਰਦੇ ਪਏ, ਇਹ ਵਿਚੋਲੇ ਨਹੀਂ ਹੈਗੇ ਸਰ? ਜਦ ਮਹਿੰਗੇ ਹੋ ਜਾਂਦੇ ਸਰਕਾਰ ਇਮੀਡੀਏਟਲੀ ਇੰਪੋਰਟ ਅਲਾਓ ਕਰਦੀ ਹੈ। ਇੰਪੋਰਟਰਸ ਨੂੰ ਜਿਹੜੇ ਉੱਥੇ ਬੈਠੇ ਨੇ ਇਸ ਮਾਰਕੀਟ ਦੇ ਜਾਣਕਾਰ ਨੇ, ਉਹਨਾਂ ਨੂੰ ਪਤਾ ਹੁਣ ਮਹਿੰਗਾ ਹੋ ਰਿਹਾ, ਉਹਨਾਂ ਨੇ ਇੰਪੋਰਟ ਲਈ ਅਲਾਓ ਅਪਲਾਈ ਕਰਨਾ, ਇਮੀਡੀਏਟਲੀ ਇੰਪੋਰਟ ਅਲਾਓ ਹੁੰਦੀ ਹੈ ਅਤੇ ਪ੍ਰਾਈਸ ਥੱਲੇ ਆਉਂਦੇ ਨੇ। ਸਰ ਪਿਆਜ਼ ਦੇ ਵਿੱਚ ਭੰਡਾਰਨ ਵਿੱਚ ਕੋਈ ਕਮੀ ਨਹੀਂ ਸੀ ਜੇ ਕਹੋਗੇ ਤਾਂ ਸਰ ਮੈਂ ਤੁਹਾਨੂੰ ਅੰਕੜੇ ਵੀ ਭੇਜ ਦੂੰਗਾ, ਵੈਸੇ ਤਾਂ ਤੁਸੀਂ ਮੰਤਰੀ ਹੋ ਸਰ, ਤੁਹਾਡੇ ਕੋਲ ਅੰਕੜੇ ਹੈਗੇ ਆ, ਮਹਾਰਾਸ਼ਟਰ ਦੀ ਮੰਡੀ ਚੱਕ ਕੇ ਦੇਖ ਲਓ ਸਰ, ਉੱਥੇ 30-35% ਜ਼ਿਆਦਾ ਪਿਆ ਪਿਆ ਸਰ, ਉਸ ਦੇ ਬਾਵਜੂਦ ਸਰ ਸਾਡੇ ਕੋਲ ਮਹਿੰਗੇ ਆਉਂਦੇ ਪਏ ਪਿਆਜ਼, ਅਸੀਂ ਸਰ ਗੱਲ ਕਰਦੇ ਕੰਜ਼ਿਊਮਰ ਨੂੰ ਅਸੀਂ ਰਾਹਤ ਦੇਣੀ ਹੈ। ਮਹਾਰਾਸ਼ਟਰ 'ਚ ਹੁੰਦੀ ਹੈ, ਉੱਥੇ ਸਾਰਾ ਕੁਝ ਹੈ, ਪ੍ਰੋਡਕਸ਼ਨ ਉੱਥੇ ਹੁੰਦੀ ਹੈ, ਇਸ ਕੋਈ ਸ਼ੱਕ ਨਹੀਂ ਹੈ। ਲੇਕਿਨ ਮੈਂ ਤੁਹਾਨੂੰ ਜਿਹੜਾ ਸਿਸਟਮ ਹੈ, 2-3 ਵਾਰੀ ਸਾਲ 'ਚ ਰਿਵਿਊ ਹੁੰਦਾ, ਇਹਦੀ ਇੰਪੋਰਟ ਕਰਨੀ ਹੈ ਜਾਂ ਐਕਸਪੋਰਟ ਕਰਨੀ ਹੈ, ਹਰ ਵਾਰੀ ਹੁੰਦਾ, ਹਰ ਕਰਦੇ ਉਹਦੇ ਮੁਤਾਬਕ ਫੈਸਲੇ ਕਰਦੇ ਹਨ। ਚਲੋ ਇੱਕ ਆਖਰੀ ਸਵਾਲ ਸੋਮ ਪ੍ਰਕਾਸ਼ ਜੀ, ਕਿਸਾਨ ਜਥੇਬੰਦੀਆਂ ਤਿਆਰ ਬੈਠੀਆਂ ਗੱਲਬਾਤ ਦੇ ਲਈ, ਉਹਨਾਂ ਨੇ ਅਗਲਾ ਅੰਦੋਲਨ ਆਪਦਾ ਅਨਾਊਂਸ ਕਰ ਦਿੱਤਾ, ਕੌਮੀ ਅੰਦੋਲਨ ਇਹਨੂੰ ਬਣਾ ਦਿੱਤਾ, 5 ਤਰੀਕ ਨੂੰ ਚੱਕਾ ਜਾਮ ਹੋਣਾ, 26-27 ਤਰੀਕ ਨੂੰ ਦਿੱਲੀ ਚੱਲੋ ਉਹਨਾਂ ਨੇ ਐਲਾਨ ਕਰ ਦਿੱਤਾ। ਸੋਮ ਪ੍ਰਕਾਸ਼ ਜੀ ਕਦੋਂ ਗੱਲਬਾਤ ਦਾ ਸੱਦਾ ਭੇਜ ਰਹੇ ਹੋ ਤੁਸੀਂ? ਮੈਂ ਇੱਕ ਵਾਰ ਫਿਰ ਪੁੱਛ ਰਿਹਾ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਸਾਨੂੰ ਦੱਸ ਦਿਓ ਜੀ, ਜੇ ਕਿਹਨੂੰ ਮੈਂ ਰਿਕੁਐਸਟ ਕਰਾਂ, ਮੈਂ ਇੱਧਰ ਵੀ ਬੇਨਤੀ ਕਰ ਲੈਂਦਾ, ਗੱਲਬਾਤ ਸ਼ੁਰੂ ਕਰਨ ਦੀ ਕੋਸ਼ਿਸ਼ ਕਰਕੇ ਦੇਖਦੇ ਹਾਂ ਜੀ, ਗੱਲ ਸਿਰੇ ਚੜ੍ਹ ਜਾਏ ਤਾਂ ਤੁਹਾਨੂੰ ਵੀ ਯਸ਼ ਮਿਲੇਗਾ। ਸੋਮ ਪ੍ਰਕਾਸ਼ ਜੀ ਤੁਹਾਨੂੰ ਇਉਂ ਲੱਗਦਾ ਕਿ ਇਹ ਪੰਜਾਬ ਦੀ ਹੋਣ ਦਾ ਸਵਾਲ ਹੈ ਜਿਹੜਾ ਖੜਾ ਹੋਇਆ, ਇਕੱਲਾ MSP ਦਾ ਕਿਸਾਨ ਦਾ ਸਵਾਲ ਨਹੀਂ, ਇਹ ਪੰਜਾਬ ਦੀ ਹੋਣ ਦਾ ਸਵਾਲ ਹੈ? ਇਹ ਹੋਣ ਦੇ ਹੋਂਦ ਨੂੰ ਕੀ ਹੋਇਆ ਪੰਜਾਬ ਨੂੰ, ਪੰਜਾਬ ਦੀ ਹੋਂਦ ਨੂੰ ਕੀ ਪ੍ਰੋਬਲਮ ਹੈ? ਪੰਜਾਬ ਦੀ ਹੋਂਦ ਤਾਂ ਠੀਕ ਠਾਕ ਹੀ ਹੈ, ਜਿਹੜੀ ਇਹ ਸਮੱਸਿਆ ਕਿਸਾਨਾਂ ਦੀ ਉਹਦਾ ਹੱਲ ਕਰਨਾ ਉਹਦੇ ਲਈ। ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦੀ ਹੋਂਦ ਨਾਲ ਜੁੜਿਆ ਸਵਾਲ ਹੈ? ਤੁਹਾਨੂੰ ਲੱਗਦਾ ਸਿਰਫ ਕਿਸਾਨੀ ਦੀ ਸਮੱਸਿਆ? ਕੀ ਪਰਿਭਾਸ਼ਾ ਦਿੰਦੇ ਹੋਂਦ ਦੀ? ਸਰ ਪੰਜਾਬ ਖੇਤੀ ਤੇ ਟਿਕਿਆ ਹੋਇਆ ਹੈ ਸੋਮ ਪ੍ਰਕਾਸ਼ ਜੀ, ਪੰਜਾਬ ਦੀ ਖੇਤੀ ਨਾਲ ਸਾਰੇ ਲੋਕਾਂ ਦਾ ਢਿੱਡ ਜੁੜਿਆ ਹੋਇਆ। ਸਭ ਤੋਂ ਜ਼ਿਆਦਾ ਇੱਥੇ MSP ਲਾਗੂ ਹੁੰਦੀ ਹੈ, 90-95% ਇੱਥੇ ਪਰਚੇਜ ਪੈੜੀ ਤੇ ਵੀਟ ਦੀ ਹੁੰਦੀ ਹੈ। ਵਾਟ ਐਲਸ ਸਰਕਾਰ ਹੋਰ ਕੀ ਕਰ ਸਕਦੀ ਹੈ? 100% ਗਰੰਟੀ ਹੈ ਸਰ ਜੀ, ਇੱਕ ਦਾਣਾ ਚੱਕਿਆ ਜਾਏਗਾ, ਚੱਕਿਆ ਜਾਂਦਾ, ਇਸ ਵਾਰੀ ਵੀ ਚੱਕਿਆ, ਅਗਲੇ ਫਸਲ ਦੇ ਪ੍ਰਾਈਸ ਤੈਅ ਕਰ ਦਿੱਤੇ। ਹੋਰ ਇਹ ਤੋਂ ਵੱਧ ਤੁਸੀਂ ਕਹਿੰਦੇ ਹੋ, ਹਾਲੇ ਵੀ ਕਹਿੰਦੇ ਪੰਜਾਬ ਦੀ ਹੋਂਦ ਨੂੰ ਖਤਰਾ ਹੈ। ਚਲੋ ਸਰ, ਜੇ ਤੁਸੀਂ ਪ੍ਰਾਈਸ ਕਮਿਟਮੈਂਟ ਹੈ ਔਰ ਉਹ ਤੇ ਅਸੀਂ 100% ਪੂਰੇ ਉਤਰਾਂਗੇ, ਉਤਰਦੇ ਆ, ਉਤਰਾਂਗੇ ਵੀ। ਜੇ ਸਰ ਕਮਿਟਮੈਂਟ ਹੈ ਤੁਹਾਡੀ, ਸਰ ਕਾਨੂੰਨ ਦੇ ਵਿੱਚ ਲਿਖ ਦਿਓ, ਕਿਸਾਨਾਂ ਦੀ ਇਹੀ ਮੰਗ ਹੈ, ਜੇ ਤੁਹਾਨੂੰ ਸਿਰਫ MSP ਤੱਕ ਸੀਮਤ ਲੱਗਦਾ ਹੈ ਮੁੱਦਾ ਤਾਂ ਪਲੀਜ਼ ਮੇਰੀ ਰਿਕੁਐਸਟ ਸੁਣੋ, ਸਰਕਾਰ ਦੀ ਪਾਲਿਸੀ ਹੈ, ਕਿੰਨੇ ਸਾਲਾਂ ਤੋਂ 50 ਸਾਲਾਂ ਤੋਂ MSP ਚੱਲ ਰਿਹਾ, ਇੱਕ ਸਿਸਟਮ ਦੇ ਨਾਲ ਚੱਲ ਰਿਹਾ, ਸਰਕਾਰ ਦੇ ਫੈਸਲੇ ਮੁਤਾਬਕ ਚੱਲ ਰਿਹਾ, ਪਹਿਲਾਂ ਕਦੇ ਕਾਨੂੰਨ ਹੈ? ਸਰਕਾਰ ਨੇ ਹੋਰ ਵੀ ਬਹੁਤ ਕੁਝ ਕੀਤਾ, ਫਿਰ ਪੰਜਾਬ ਦੀ ਹੋਂਦ ਦਾ ਤੁਸੀਂ ਗੱਲ ਕਰ ਸਕਦੇ ਹੋ। ਚਲੋ ਸੋਮ ਪ੍ਰਕਾਸ਼ ਜੀ, 90-95% ਪ੍ਰੋਕਿਓਰਮੈਂਟ ਠੀਕ ਹੋਵੇ, ਉਹਨੂੰ ਫਿਰ ਤੁਸੀਂ ਕਹੋ ਪੰਜਾਬ ਨੂੰ ਖਤਰਾ ਹੋਵੇ, ਤਾਂ ਕੋਈ ਗੱਲ ਨਹੀਂ ਬਣਦੀ। ਚਲੋ ਬਹੁਤ ਧੰਨਵਾਦ ਸੋਮ ਪ੍ਰਕਾਸ਼ ਜੀ, ਤੁਸੀਂ ਜਿੰਨੇ ਵੀ ਸਵਾਲਾਂ ਦੇ ਜਵਾਬ ਦੇ ਸਕਦੇ ਸੀ ਤੁਸੀਂ ਦਿੱਤੇ ਆ, ਹਾਲਾਂਕਿ ਕਈ ਸਵਾਲਾਂ ਦੇ ਜਵਾਬ ਸੀ ਸਾਰੇ ਦੇ ਦਿੱਤੇ ਆ ਜੀ। ਚਲੋ ਠੀਕ ਹੈ ਸੋਮ ਪ੍ਰਕਾਸ਼ ਜੀ, ਦਰਸ਼ਕ ਫੈਸਲਾ ਕਰ ਲਾਂਗੇ ਸਰ, ਬਹੁਤ ਧੰਨਵਾਦ ਸੋਮ ਪ੍ਰਕਾਸ਼ ਜੀ ਤੁਹਾਡਾ। ਇਹ ਸਨ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼, ਜਿਨ੍ਹਾਂ ਤੋਂ ਅਸੀਂ ਬਹੁਤ ਸਾਰੇ ਸਵਾਲ ਲੈਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਸਵਾਲਾਂ ਦੇ ਜਵਾਬ ਉਹਨਾਂ ਨੇ ਕੀ ਦਿੱਤੇ ਆ ਤੁਸੀਂ ਆਪ ਬਖੂਬੀ ਸਮਝਦੇ ਹੋ। ਇੱਕ ਉਹਨਾਂ ਦੀ ਮਜਬੂਰੀ ਵੀ ਹੈ ਕਿਉਂਕਿ ਉਹ ਪੰਜਾਬ ਦੇ ਨੁਮਾਇੰਦੇ ਹੈ ਅਤੇ ਪੰਜਾਬ ਦੇ ਵਿੱਚ ਜਿਹੜੇ ਸ਼ਬਦ ਹੈ ਇਹਨਾਂ ਦੇ ਲੀਡਰ ਵਰਤਦੇ ਪਏ ਆ, ਉਹ ਇਹ ਸ਼ਬਦ ਨਹੀਂ ਵਰਤ ਪਾ ਰਹੇ, ਜੋ ਇਹਨਾਂ ਦੇ ਸਹਿਯੋਗੀ ਪਹਿਲਾਂ ਰਹੇ ਆ ਉਹਨਾਂ ਬਾਰੇ ਵੀ ਇਹ ਸ਼ਬਦ ਵਰਤ ਨਹੀਂ ਪਾ ਰਹੇ। ਪਰ ਬਹੁਤ ਸਾਰੇ ਸਵਾਲ ਹੈ ਕਿਸਾਨਾਂ ਦੇ, ਅਸੀਂ ਕਿਸਾਨਾਂ ਦਾ ਸਵਾਲ ਫੋਕਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਸਾਨਾਂ ਨੂੰ ਜਲਦ ਸੱਦਾ ਆਵੇਗਾ ਇਹ ਸੋਮ ਪ੍ਰਕਾਸ਼ ਦਾਅਵਾ ਕਰ ਰਹੇ। ਅਸੀਂ ਉਮੀਦ ਕਰ ਰਹੇ ਹਾਂ ਕਦੋਂ ਇਹ ਸੱਦਾ ਦੇਣਗੇ, ਕਿਸਾਨ ਜਥੇਬੰਦੀਆਂ ਤਿਆਰ ਬੈਠੀਆਂ, ਜਿੰਨੇ ਵੀ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਜਿੰਨੇ ਵੀ ਅਸੀਂ ਉਹਨਾਂ ਨੂੰ ਸਵਾਲ ਕੀਤੇ ਆ, ਉਹ ਕਹਿੰਦੇ ਸਾਨੂੰ ਸੱਦਾ ਦਿਓ, ਅਸੀਂ ਗੱਲਬਾਤ ਕਰਨ ਲਈ ਤਿਆਰ ਬੈਠੇ ਹਾਂ। ਜਗ੍ਹਾ, ਸਮਾਂ ਅਤੇ ਕੌਣ ਗੱਲਬਾਤ ਕਰੇਗਾ ਇਹ ਤੈਅ ਹੋਣਾ ਬਾਕੀ ਹੈ, ਸੰਵਾਦ ਹੀ ਸਮੱਸਿਆ ਦਾ ਹੱਲ ਹੋ ਸਕਦਾ, ਜੇ ਸੰਵਾਦ ਨਹੀਂ ਹੋਊਗਾ ਤਾਂ ਸਮੱਸਿਆ ਦਿਨੋਂ ਦਿਨ ਵਿਗੜਦੀ ਜਾਏਗੀ। ਬਹੁਤ